मैं थोड़ा वीर डॉक्टर हरीश मल्होत्रा अज फिर थोड़े लिए हफ्तावारी प्रोग्राम सोच सफर लेके हाजिर हाँ। जिस तरह तुम्हें पता ही है कि मैं अपनी किताब सफलता के भेद विचों पहला एक लेख पढ़दा तो फिर उस लेख तो बाद टेलीफोन कॉल्स राही मैं टेलीफोन कॉल्स राही संवाद रचाने की कोशिश करता उन्होंने नुकतों पर जिन्हों बारे शायद मैं उस लेख में ना गल की हो तो टेलीफोन कॉल्स की जी है मैं बड़ी जरूरत होंगी है क्योंकि वह ही आप संवाद रचा सकते हैं तो ही कि निर्णय पर पहुँच सकते हैं। मैं नहीं समझ रहा भी कोई भी अंतम सच हों तो जे तुम बरतानिया तो टेलीफोन कर रहे हैं तो फिर तुम्हें पता है साढ़ा नंबर 0300-770-2246 जिहड़ा कि स्क्रीन के थले भी आ रहा है तुम टेलीफोन कॉल हूँ तो ही कमा सकते हैं तो जोड़ा है लाइन दे लग सकते हैं क्योंकि टेलीफोन कॉल्स बहुत सारिया आदि है तो इस करके मैं चाहना भी सारे मैं वो तो वह टाइम दे सकता। तुम मैं गाहे बगाहे अपने सजैशन भी दे रहे हैं उन्होंने मैं बहुत धनवादी हाँ उन्होंने सजैशन से उन्होंने नुकतों पर मैं अमल करने की भी कोशिश करता ता कि इस प्रोग्राम होर भी ज़्यादा रोचक बनाया जा सके। तो अज जिनके जोड़ा मैं तो लेख साझा करना चाहना है इस किताब के आप सारे पता है लवी जी दिवाली आ कुछ लोगों बंदी छोड़ दिवस भी कहें है दिवाली कहें है जोड़ा कि थर्सडे है 4 नवंबर तो मैं इस चीज़ ना कोई बहुता नहीं है लगे तुम दिवाली मनाने या नहीं मनाते हैं पर जे इस टॉपिक बारे आप गल करनी है लगी दिवाली वाले दिन आम करके असी घर के खूंजे घर में जन के सफाई घर जो वादू का समान हैगा वह भी बाहर सड़ते हैं सफाई रखते हैं तो मैं समझ लिया भी ये जो त्यौहार साढ़े होंगे मौसम की तब्दीली के नाल कनैक्टड होंगे तो उस तो बाद कुछ मैथोलॉजी जान के जो सच्चिया घटनावान जीडिया नाल आ जुड़दी तो उस जो त्यौहार की है महत्ता होर भी बन जाती है। अपन पता है कि गर्मियों तो बाद बरसातों तो बरसातों तो बाद जो है सर्दी शुरू होंगी है तो इस करके जो त्यौहार है साढ़े मुल्क मनाए जाते हैं तो बहुत सारे गल्लां कि जिहड़ियां मैं इस लेख में करनिया है तो मैं थोड़ा टेलीफोन कॉल्स की वेट कर रहा एक बार फिर तुहानूं मैं बेनती करदा गुजारिश करदा कि तुसीं हुण तों ही टेलीफोन जिहड़ा हैगा वो करना शुरू कर दिओ तां कि तुसीं लाइनअप कर सको अपनी कॉल नूं तो मैं इमीजिएटली लेख तो बाद जिहड़ा हैगा तुहाडे नाल संवाद रचाउण की कोशिश करूँगा। तो हुण आपां लेख पढ़दे हां इस लेख का नाम जो हैगा जो हैडिंग हैगा वो मैं रखिया हैगा दिमाग साफ रखो। ये हुण मन्निया जाण लग पिया है कि असीं उही हाँ जो खांदे हाँ इसे गल अगर अगे वधाया जाए तो यह भी कहा जा सकता है कि साफ दिमाग उ रख सकता है जिहदा आला दुआला साफ दे तरतीब विच होवे। असीं आम वेखदे हाँ कि साढ़े काम वाले बैग थैले झोले आदि कई तरह का निकड़ सुकड़ पिया रहिंदा है तो उस सारे नूं दिन रात असीं अपने नाल चुकी फिरदे हाँ। इन्हां बेलोड़े कागजां पेनां अते होर चीज़ां की अगर तुहानूं लोड़ नहीं है तो फिर भार चुकन की तुक होई। मेरे नाल काम करते दो कर्मचारियों नाल मैं एक दिन गल कर रहा सी कि मैं अपना बैग हर हफ्ते फालतू लटरम पटरम तो सुरखरू कर दिंदा हाँ। मैं जब उन्हां नूं इस बारे पुछया तो वह बड़े हैरान हुए। मैं उन्हां नूं एक तजर्बे तौर पर कहा चलो अज देखते हाँ कि तुहाडे बैगां विच की कुछ फालतू है। थोड़ी देर बाद जब फालतू कागजां ते होर फजूल चीज़ों का ढेर लग गया तो उन्होंने बड़ा अचंभा होया। उन्होंने कहा असी इस बारे कभी सोचा ही नहीं सगों जेकर बैग का भार घट लगे तो असी महसूस करते सी कि बैग में किसी जरूरी कागज़ चीज़ की कमी है। सानू तो यह भार वाला बैग एक किस्म का सुकून और आत्म विश्वास दिंदा सी कि सब कुछ लोड़ींदा साढ़े कोल है। एक होर सहकर्मी तो अपने मोढ़ियां दे दोवां पासियां ते दो बैग लटकाई फिरदा हुंदा सी किंतु करन ते उन्हें कहना कि मैं इंज महसूस करदा जिवें कि मैं पूरे कपड़े ना पाए हों। मैं कहना जिस दिन एक बैग कितें भुल जावें तो प्लास्टिक के बैग में इट्टां पा के मोढ़े नाल लटका लिया कर। मेरी नोक टोक ने मेरे सहकर्मियों की इस आदत में बदलाव लैन दा ते वो हर हफ्ते मेरे सामने अपने बैग खाली करके वाधू कागज़ अते चीज़ां कूड़ादान में सुट्टन लग पाए। मैं इत्थे बसना की थी। मैं उन्होंने बैठन काम करने वाले डैस्क वल हो गया कि तुहाडियां फाइलां ते बाकी होर कागज़ पत्र उगड़े दुगड़े पए हन अते जद कदी किसी रिपोर्ट कागज़ जां फाइल की लोड़ पैंदी है तो तुहानूं हफड़ा दफड़ी पै जांदी है। क्यों ना अज इन्हां दी वी छांटी करिए। वो इस गल भी मन गए
ਅਤੇ ਅਸੀਂ ਵਾਧੂ ਕਾਗਜ਼ਾਂ ਨਾਲ ਦੋ ਕੂੜੇਦਾਨ ਭਰ ਮਾਰੇ ਅਤੇ ਫਾਈਲਾਂ ਨੂੰ ਵੀ ਤਰਤੀਬ ਵਾਰ ਰੱਖ ਦਿੱਤਾ। ਇਸ ਕੰਮ ਦੀ ਪੈਰਵੀ ਮੈਂ ਮਹੀਨਾ ਭਰ ਕੀਤੀ ਤਾਂ ਕਿ ਉਹ ਆਪਣੀ ਨਵੀਂ ਅਪਣਾਈ ਆਦਤ ਨੂੰ ਪੱਕਿਆਂ ਕਰ ਸਕਣ। ਹੁਣ ਉਹਨਾਂ ਦਾ ਡੈਸਕ ਵੀ ਨਹਾਤਾ ਧੋਤਾ ਲੱਗਦਾ ਹੈ ਅਤੇ ਬੈਗ ਵੀ ਹੌਲੇ ਫੁੱਲ ਹੋ ਗਏ ਹਨ। ਅੰਗਰੇਜ਼ੀ ਦੀ ਖਾਬ ਹੈ ਕਲਟਰਡ ਡੈਸਕ ਇਜ਼ ਦੀ ਰਿਫਲੈਕਸ਼ਨ ਆਫ ਏ ਕਲਟਰਡ ਮਾਇੰਡ, ਯਾਨੀ ਉੱਗੜ ਦੁਗੜਿਆ ਡੈਸਕ ਉੱਗੜ ਦੁਗੜੇ ਮਨ ਦਾ ਪਰਛਾਵਾਂ ਹੈ। ਮੈਨੂੰ ਇਹ ਗੱਲ ਕਾਫੀ ਹੱਦ ਤੱਕ ਠੀਕ ਵੀ ਲੱਗਦੀ ਹੈ। ਵਰਤਣ ਵਾਲੀਆਂ ਕਿਤਾਬਾਂ, ਫਾਈਲਾਂ, ਕਾਗਜ਼, ਸੰਦ ਜਾਂ ਘਰ ਦੀਆਂ ਹੋਰ ਚੀਜ਼ਾਂ ਅਗਰ ਤਰਤੀਬ ਵਿੱਚ ਨਾ ਰੱਖੀਆਂ ਹੋਣ ਤਾਂ ਲੋੜ ਪੈਣ 'ਤੇ ਲੱਭਣ ਵਿੱਚ ਔਖਿਆਈ ਤਾਂ ਆਉਂਦੀ ਹੀ ਹੈ, ਸਗੋਂ ਇਹਦੇ ਨਾਲ ਦਿਮਾਗ ਦਾ ਪਾਰਾ ਵੀ ਚੜ੍ਹਦਾ ਹੈ ਅਤੇ ਕੰਮ ਦੀ ਚਾਲ ਵੀ ਘੱਟਦੀ ਹੈ। ਕਈ ਵਾਰ ਇਹ ਵੀ ਪ੍ਰਭਾਵ ਪੈਂਦਾ ਹੈ ਕਿ ਇਸ ਸ਼ਖਸ 'ਤੇ ਯਕੀਨ ਨਹੀਂ ਕੀਤਾ ਜਾ ਸਕਦਾ ਅਤੇ ਇਹਦੀ ਕੋਈ ਪ੍ਰਤੀਬੱਧਤਾ ਵੀ ਨਹੀਂ ਹੈ। ਇਹੋ ਜਿਹਾ ਬੇਤਰਤੀਬਾ ਵਿਹਾਰ ਅਸੀਂ ਆਪਣੇ ਕੱਪੜਿਆਂ, ਜੁੱਤੀਆਂ ਅਤੇ ਘਰ ਵਿੱਚ ਰੱਖੇ ਜ਼ਰੂਰੀ ਕਾਗਜ਼ਾਂ ਆਦਿ ਨਾਲ ਵੀ ਕਰਦੇ ਹਾਂ। ਬੇਤਰਤੀਬੇ ਲੋਕਾਂ ਲਈ ਘਰ ਦੇ ਕਮਰੇ, ਕੰਮ ਦੇ ਡੈਸਕ ਅਤੇ ਹੋਰ ਕੰਮ ਕਰਨ ਵਾਲਾ ਥਾਂ ਸਦਾ ਥੋੜ੍ਹਾ ਅਤੇ ਛੋਟਾ ਹੁੰਦਾ ਹੈ। ਘਰ ਵਿੱਚ ਕੱਪੜੇ ਇੱਕ ਥਾਂ ਢੇਰ ਵਾਂਗ ਪਏ ਹੋਣਗੇ ਅਤੇ ਜੁੱਤੀਆਂ ਦੀ ਪੰਡ ਇੱਕ ਪਾਸੇ ਮੂੰਹ ਚੜਾ ਰਹੀ ਹੁੰਦੀ ਹੈ। ਬੇਲੋੜੇ ਅਤੇ ਵਾਧੂ ਸਮਾਨ ਨਾਲ ਸਾਡੀਆਂ ਅਲਮਾਰੀਆਂ ਅਤੇ ਕਮਰੇ ਆਫਰੇ ਰਹਿੰਦੇ ਹਨ। ਗੈਰੇਜ ਵਾਲੇ ਕਮਰੇ ਅੱਧ ਵਰਤੇ ਸੀਮਿੰਟ, ਪੇਂਟ ਅਤੇ ਹੋਰ ਨੈਕਸੋਕ ਨਾਲ ਭਰੇ ਰਹਿੰਦੇ ਹਨ ਕਿ ਸ਼ਾਇਦ ਖਰਾਬ ਹੋਈ ਕਿਸੇ ਮਸ਼ੀਨਰੀ ਦਾ ਪੁਰਜਾ ਕਦੇ ਕੰਮ ਆ ਜਾਵੇ। ਲੋੜ ਪੈਣ 'ਤੇ ਨਾ ਤਾਂ ਪੁਰਾਣੀ ਖਰਾਬ ਹੋਈ ਮਸ਼ੀਨਰੀ ਹੀ ਕਦੇ ਮਿਲਦੀ ਹੈ ਅਤੇ ਅਗਰ ਮਿਲ ਵੀ ਜਾਵੇ ਤਾਂ ਉਹ ਜੰਗਾਲੀ ਹੋਣ ਕਰਕੇ ਕਦੇ ਵਰਤੋਂ ਵਿੱਚ ਨਹੀਂ ਆਉਂਦੀ। ਖਾਲੀ ਡੱਬਿਆਂ, ਬੋਤਲਾਂ, ਢੱਕਣਾਂ, ਪੁਰਾਣੇ ਕੱਪੜਿਆਂ, ਰੱਦੀ ਅਤੇ ਪਲਾਸਟਿਕ ਦੇ ਕੈਰੀਅਰ ਬੈਗਾਂ ਨਾਲ ਘਰ ਦੇ ਕਈ ਖੂੰਜੇ ਐਵੇਂ ਓਤ ਪੋਤ ਹੋ ਰਹਿੰਦੇ ਹਨ। ਇਸ ਕੂੜੇ ਅਤੇ ਬੇਲੋੜੀਆਂ ਚੀਜ਼ਾਂ ਨੂੰ ਘਰੋਂ ਬਾਹਰ ਸੁੱਟ ਕੇ ਰੀਸਾਈਕਲਿੰਗ ਲਈ ਵਰਤਿਆ ਜਾ ਸਕਦਾ ਹੈ। ਘਰ ਸਾਫ਼ ਰਹਿੰਦਾ ਹੈ ਅਤੇ ਥਾਂ ਵੀ ਬਚਦਾ ਹੈ। ਇਹ ਗੱਲ ਸਾਡੇ ਦਿਮਾਗਾਂ 'ਤੇ ਢੁੱਕਦੀ ਹੈ। ਅਸੀਂ ਫਜ਼ੂਲ ਗੱਲਾਂ ਨਾਲ ਦਿਮਾਗ ਤੂੜੀ ਰੱਖਦੇ ਹਾਂ ਕਿ ਫਲਾਣਾ ਤਰੱਕੀ ਕਿਉਂ ਕਰ ਗਿਆ, ਕਿਉਂ ਵੱਡਾ ਘਰ ਕਾਰ ਲੈ ਗਿਆ, ਧਮਕਾਨਾ ਕਿਉਂ ਵਧੀਆ ਫਰਿੱਜ, ਸੋਫਾ ਸੈੱਟ ਆਦਿ ਲਾ ਬੈਠਾ, ਫਲਾਣੇ ਦੇ ਮੁੰਡੇ ਕੁੜੀ ਦਾ ਵਿਆਹ ਕਿਉਂ ਨਹੀਂ ਹੋ ਰਿਹਾ, ਕਿਉਂ ਹੋ ਗਿਆ ਜਾਂ ਕਿਹਦੇ ਨਾਲ ਹੋ ਗਿਆ, ਜਾਂ ਜੇ ਹੋ ਗਿਆ ਤਾਂ ਉਹਨਾਂ ਦੇ ਅਜੇ ਤੱਕ ਬੱਚੇ ਕਿਉਂ ਨਹੀਂ ਹੋਏ। ਜਾਤ ਗੋਤ ਇਲਾਕੇ ਦਾ ਘਮੰਡ, ਮੁੰਡੇ ਹੋਣ ਦਾ ਗਰਵ, ਰੁਤਬੇ, ਪੜ੍ਹਾਈ ਅਤੇ ਜ਼ਿਆਦਾ ਪੈਸੇ ਹੋਣ ਦਾ ਹੰਕਾਰ, ਇਹਨਾਂ ਬਿਮਾਰੀਆਂ ਦਾ ਕੋਈ ਵਾਰ ਪਾਰਾ ਨਹੀਂ ਹੈ। ਅਸੀਂ ਆਪਣੀ ਜ਼ਿੰਦਗੀ ਦੇ ਨਿਸ਼ਾਨੇ ਤੋਂ ਖਿਸਕ ਜਾਂਦੇ ਹਾਂ ਅਤੇ ਦਿਮਾਗੀ ਸ਼ਕਤੀ ਅਜਾਈਂ ਗੁਆਉਂਦੇ ਹਾਂ। ਇਹੋ ਜਿਹੀਆਂ ਫਜ਼ੂਲ ਗੱਲਾਂ ਅਗਰ ਵਹਿਮਾਂ ਭਰਮ ਨਾਲ ਗਤਾਵਾ ਕੀਤੀਆਂ ਹੋਣ ਤਾਂ ਸਾਡਾ ਕੋਈ ਬਚਾਅ ਨਹੀਂ, ਅਸੀਂ ਡਾਕਟਰ ਦੇ ਪੱਕੇ ਮਰੀਜ਼ਾਂ ਵਿੱਚ ਸ਼ਾਮਿਲ ਹੋਵਾਂਗੇ। ਇਹ ਬਿਮਾਰੀਆਂ ਅਤੇ ਚੁਗਲੀਆਂ, ਜਿਨ੍ਹਾਂ ਨੂੰ ਅੰਗਰੇਜ਼ੀ ਵਿੱਚ ਗੌਸਪ ਕਹਿੰਦੇ ਹਨ, ਸਾਡੀ ਸ਼ਖਸੀਅਤ ਨੂੰ ਬੋਣਿਆ ਕਰਨ ਵਿੱਚ ਬਹੁਤ ਜ਼ਿਆਦਾ ਮਦਦ ਕਰਦੀਆਂ ਹਨ ਅਤੇ ਅਸੀਂ ਮਾਨਸਿਕ ਤੌਰ 'ਤੇ ਬਿਮਾਰ ਹੋ ਜਾਂਦੇ ਹਾਂ। ਇਹ ਗੱਲਾਂ ਫਜ਼ੂਲ ਕਿਤਾਬਾਂ, ਘਰ ਵਿਚਲੇ ਗੰਦਮੰਦ, ਕਬਾੜ ਆਦਿ ਬਰਾਬਰ ਹਨ ਜੋ ਸਾਡੇ ਦਿਮਾਗ ਨੂੰ ਸਾਫ਼ ਅਤੇ ਠੀਕ ਸੋਚਣ ਨਹੀਂ ਦਿੰਦੀਆਂ। ਤਰਕ ਦੂਰ ਭੱਜਦਾ ਹੈ ਅਤੇ ਅਸੀਂ ਆਪਣੀ ਸ਼ਖਸੀਅਤ ਇੱਕ ਮੰਗਵੀਂ ਕਿਸਮ ਦੀ ਬਣਾ ਲੈਂਦੇ ਹਾਂ। ਲੋਕਾਂ ਵਿੱਚ ਇੱਜ਼ਤ ਮਾਣ ਖਾਰਜ ਹੋ ਜਾਂਦਾ ਹੈ। ਸਾਡੀਆਂ ਕਦਰਾਂ ਕੀਮਤਾਂ ਦਾ ਵੀ ਕੋਈ ਵਜ਼ਨ ਨਹੀਂ ਰਹਿੰਦਾ। ਹਵਾ ਦੇ ਬੁੱਲੇ ਨਾਲ ਅਸੀਂ ਉੱਡੇ ਫਿਰਦੇ ਹਾਂ, ਇੱਕ ਅਸਥਾਈ, ਊਣੀ ਅਤੇ ਬੇਢੰਗੀ ਸ਼ਖਸੀਅਤ ਦੇ ਮਲਕ ਬਣ ਜਾਂਦੇ ਹਾਂ। ਸਾਡਾ ਮਕਸਦ ਸਿਰਫ ਇਸ ਧਰਤੀ ਉੱਤੇ ਭਾਰ ਦੇ ਬਰਾਬਰ ਰਹਿ ਜਾਂਦਾ ਹੈ, ਯਾਨੀ ਜਿਉਂਦੇ ਰਹਿ ਕੇ ਕਿਸੇ ਨੂੰ ਕੋਈ ਫਾਇਦਾ ਨਹੀਂ ਅਤੇ ਮਰਨ ਬਾਅਦ ਫਾਇਦਾ ਹੀ ਫਾਇਦਾ ਹੈ ਕਿ ਇਸ ਦੁਨੀਆ ਵਿੱਚ ਗੰਧਲਾਪਣ, ਦਹਿਸ਼ਤਪੁਣਾ ਅਤੇ ਕੜਵਾਹਟ ਚਲੀ ਗਈ ਹੈ। ਆਦਤਾਂ ਤਬਦੀਲ ਕਰਨ ਲਈ ਵਕਤ ਤਾਂ ਲੱਗਦਾ ਹੀ ਹੈ ਕਿਉਂਕਿ ਪਹਿਲੀਆਂ ਆਦਤਾਂ ਨੂੰ ਬਦਲਣ ਦੀ ਲੋੜ ਹੁੰਦੀ ਹੈ, ਪਰ ਇਹ ਕੰਮ ਅਸੰਭਵ ਨਹੀਂ। ਦਿਮਾਗ ਨੂੰ ਸਾਫ਼ ਰੱਖਣ ਨਾਲ ਹੀ ਖੇੜਿਆਂ ਭਰਿਆ ਮਾਹੌਲ ਅਤੇ ਨਰੋਈ ਸੁਖਾਵੀਂ ਜ਼ਿੰਦਗੀ ਜੀਵੀ ਜਾ ਸਕਦੀ ਹੈ। ਇਹਦੇ ਨਾਲ ਨਾਲ ਜ਼ਿੰਦਗੀ ਦਾ ਮਕਸਦ ਵੀ ਸਾਨੂੰ ਸਾਫ਼ ਕਰਨਾ ਚਾਹੀਦਾ ਹੈ ਕਿ ਅਸੀਂ ਕਿਉਂ ਜੀਵ ਰਹੇ ਹਾਂ ਅਤੇ ਜ਼ਿੰਦਗੀ ਵਿੱਚ ਕੀ ਪ੍ਰਾਪਤ ਕਰਨਾ ਚਾਹੁੰਦੇ ਹਾਂ। ਬਹੁਤੇ ਲੋਕ ਸਿਰਫ ਜੀਉਂਦੇ ਹੀ ਜੀਉਂਦੇ ਹਨ, ਕੋਈ ਕੰਮ ਕਰ ਲਿਆ ਜਿਹਦੇ ਨਾਲ ਰੋਟੀ ਪਾਣੀ ਚੱਲ ਸਕੇ, ਵਿਆਹ ਕਰਾ ਕੇ ਬੱਚੇ ਪੈਦਾ ਕਰ ਲਏ, ਉਹਨਾਂ ਨੂੰ ਪਾਲ ਲਿਆ ਅਤੇ ਮਰ ਗਏ। ਇਹੋ ਜਿਹਾ ਵਿਹਾਰ ਤਾਂ ਜਾਨਵਰ ਵੀ ਕਰਦੇ ਹਨ। ਕੀ ਸਾਡੀ ਜ਼ਿੰਦਗੀ ਨੇ ਸਮਾਜ ਨੂੰ ਵਧੀਆ ਬਣਾਉਣ ਵਿੱਚ ਕੋਈ ਯੋਗਦਾਨ ਪਾਇਆ ਹੈ ਜਿਹਦੇ ਨਾਲ ਭਰਾਤਰੀ ਭਾਵਨਾ ਵਧੀ ਹੋਵੇ ਅਤੇ ਲੋਕਾਂ ਦੇ ਦੁੱਖ ਘਟੇ ਹੋਣ? ਕੀ ਅਸੀਂ ਬੇਇਨਸਾਫੀਆਂ ਦੇ ਖਿਲਾਫ਼ ਜੂਝਣ ਵਿੱਚ ਹਿੱਸਾ ਪਾਇਆ ਹੈ? ਕੀ ਅਸੀਂ ਕਿਤੇ ਧਾਰਮਿਕ ਜਨੂੰਨ ਦੇ ਸ਼ਿਕਾਰ ਤਾਂ ਨਹੀਂ ਹੋ ਰਹੇ ਜਿਹਦੇ ਨਾਲ ਸਾਡੀ ਸੋਚ ਸੌੜੀ ਹੋ ਗਈ ਹੋਵੇ? ਸਿਰਫ ਪੈਸਾ ਕਮਾਉਣਾ ਆਪਣੇ ਆਪ ਵਿੱਚ ਕੋਈ ਰੁਤਬੇ ਵਾਲਾ ਕੰਮ ਨਹੀਂ ਹੈ। ਬਹੁਤੇ ਅਮੀਰਾਂ ਨੇ ਕਈ ਤਰ੍ਹਾਂ ਦੀਆਂ ਹੇਰਾਫੇਰੀਆਂ ਕੀਤੀਆਂ ਹੁੰਦੀਆਂ ਹਨ ਅਤੇ ਉਹਨਾਂ ਵਿੱਚੋਂ ਬਹੁਤਿਆਂ ਦੇ ਮਨਾਂ ਵਿੱਚੋਂ ਦਇਆ, ਦਰਦ ਅਤੇ ਇਨਸਾਫ਼ ਦੀ ਚਿਣਗ ਖਤਮ ਹੋ ਗਈ ਹੁੰਦੀ ਹੈ। ਦੁਨੀਆ ਵਿੱਚ ਬਹੁਤੇ ਦੁੱਖ ਇਹਨਾਂ ਦੇ ਲਾਲਚ, ਹੰਕਾਰ ਅਤੇ ਹਉਮੈ ਦੀ ਹੀ ਦੇਣ ਹੈ। ਜਿਹਨਾਂ ਲੋਕਾਂ ਦੇ ਦਿਮਾਗ ਸਾਫ਼ ਹੁੰਦੇ ਹਨ ਉਹ ਆਮ ਲਗਾਈ ਦਾ ਭਲਾ ਕਰਦੇ ਹਨ, ਉਹ ਆਪਣੀ ਲਗਨ ਵਿੱਚ ਮਸਤ ਰਹਿੰਦੇ ਹਨ। ਉਹਨਾਂ ਦਾ ਨਿਸ਼ਾਨਾ ਬੜਾ ਸਪਸ਼ਟ ਹੁੰਦਾ ਹੈ। ਉਹਨਾਂ ਨੂੰ ਲੋਕਾਂ ਦੀਆਂ ਬੇਤੁਕੀਆਂ ਗੱਲਾਂ ਆਪਣੇ ਨਿਸ਼ਾਨੇ ਤੋਂ ਖਿਸਕਾ ਨਹੀਂ ਸਕਦੀਆਂ। ਉਹਨਾਂ ਦਾ ਆਤਮ ਵਿਸ਼ਵਾਸ ਚਟਾਨ ਵਾਂਗ ਮਜ਼ਬੂਤ ਹੁੰਦਾ ਹੈ। ਦੁਨੀਆ ਵਿੱਚ ਸੁੱਖ ਆਰਾਮ ਦੀਆਂ ਜੋ ਸੁੱਖ ਆਰਾਮ ਦੀਆਂ ਵਸਤਾਂ ਹਨ ਇਹ ਉਹਨਾਂ ਲੋਕਾਂ ਦੀ ਹੀ ਦੇਣ ਹੈ
जिन्हां नूं ज़्यादातर लोग मूर्ख सिरफिरे पागल ते जनूनी कहिंदे रहे पर उन्हां अपने सुपनिआं नूं साकार करके दिखाता। ਇਹ ਕਾਰਨਾਮੇ ਇਨਸਾਨ ਨੇ ਆਪਣੀ ਲਗਨ ਮਿਹਨਤ ਨਿਸ਼ਾਨੇ ਦੀ ਸੇਧ ਅਤੇ ਬੇਪਰਵਾਹੀ ਦੇ ਸਦਕੇ ਕੀਤੇ ਹਨ। ਇਹਨਾਂ ਸਾਫ ਦਿਲ ਮਹਾਨ ਸ਼ਖਸੀਅਤਾਂ ਨੇ ਕਦੇ ਸੱਚ ਬੋਲਣ ਤੋਂ ਝਿਜਕ ਮਹਿਸੂਸ ਨਾ ਕੀਤੀ। ਇਹ ਲੋਕ ਗੰਗਾ ਗਏ ਗੰਗਾ ਰਾਮ ਨਹੀਂ ਸਨ, ਇਹ ਲੋਕ ਸਮਾਜ ਅਤੇ ਇਨਸਾਨੀਅਤ ਦੀ ਨਾਂ ਲਿਖਣ ਵਾਲੀ ਰੀੜ੍ਹ ਦੀ ਹੱਡੀ ਹੁੰਦੇ ਹਨ ਜਿਹਦੇ ਸਿਰ 'ਤੇ ਇੱਕ ਸਿੱਖਾਵਾਂ ਸਮਾਜ ਸਿਰਜਿਆ ਜਾਂਦਾ ਹੈ। ਅਗਰ ਅਸੀਂ ਆਪ ਅਤੇ ਆਪਣੇ ਬੱਚਿਆਂ ਨੂੰ ਇਹਨਾਂ ਮਹਾਨ ਸਿਰਜਣਕਾਰਾਂ ਦੀਆਂ ਜ਼ਿੰਦਗੀਆਂ ਬਾਰੇ ਨਹੀਂ ਦੱਸਦੇ ਅਤੇ ਉਹਨਾਂ ਨੂੰ ਇੱਕ ਚੰਨ ਮਨਾਰੇ ਦੇ ਤੌਰ 'ਤੇ ਨਹੀਂ ਵਰਤੇ ਤਾਂ ਅਸੀਂ ਆਪਣੇ ਆਪ ਆਪਣੇ ਪਰਿਵਾਰ ਅਤੇ ਇਨਸਾਨੀਅਤ ਨਾਲ ਘੋਰ ਅਨਿਆਂ ਅਤੇ ਨਾ ਮਾਫ਼ ਕੀਤੇ ਜਾਣ ਵਾਲਾ ਗੁਨਾਹ ਕਰ ਰਹੇ ਹਾਂ। ਫਿਰ ਅਸੀਂ ਵੀ ਆਪਣੇ ਦਿਮਾਗਾਂ ਵਿੱਚ ਸੜਿਆਂਦ ਮਾਰਦਾ ਕਬਾੜਖਾਨਾ ਲਈ ਫਿਰਦੇ ਹੋਵਾਂਗੇ। ਦਿਮਾਗ ਸਾਫ਼ ਰੱਖਣ ਨਾਲ ਜੁਰਤ ਪਕਿਆਈ ਅਤੇ ਹੌਸਲਾ ਬੁਲੰਦ ਹੁੰਦਾ ਹੈ। ਝੂਠ ਅਤੇ ਸੱਚ ਦਾ ਨਿਤਾਰਾ ਕਰਨ ਦੀ ਸ਼ਕਤੀ ਵੱਧਦੀ ਹੈ। ਜਜ਼ਬਾਤ ਜ਼ਰੂਰੀ ਹਨ ਪਰ ਤਰਕ ਦਾ ਪੱਲਾ ਛੱਡਿਆ ਫੈਸਲੇ ਗਲਤ ਲੈ ਜਾ ਸਕਦੇ ਹਨ। ਪਰਾਸ਼ਕਤੀਆਂ ਅਤੇ ਇਹਨਾਂ ਦੇ ਗੁਣਗਾਣ ਕਰਨ ਵਾਲੀਆਂ ਪੋਥੀਆਂ ਅਸੀਂ ਲਿਖੀਆਂ ਹਨ ਜਿਨ੍ਹਾਂ ਨੇ ਦੁਨੀਆ ਦਾ ਘਣ ਘਰ ਮਾਰਿਆ ਹੈ। ਆਓ ਇਹਨਾਂ ਤੋਂ ਉੱਪਰ ਉੱਠ ਕੇ ਖੁੱਲ੍ਹੇ ਅਤੇ ਸਮਾਗ ਸਾਫ਼ ਦਿਮਾਗ ਨਾਲ ਸੋਚੀਏ। ਇਹ ਤਾਂ ਸੀ ਜੀ ਮੇਰਾ ਇਹ ਛੋਟਾ ਜਿਹਾ ਲੇਖ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਅਤੇ ਹੁਣ ਮੈਂ ਤੁਹਾਡੇ ਟੈਲੀਫੋਨ ਕੋਲਸ ਦੀ ਵੇਟ ਕਰ ਰਿਹਾ ਤਾਂ ਕਿ ਆਪਾਂ ਇਸ ਮਸਲੇ 'ਤੇ ਜਿਹੜਾ ਹੈਗਾ ਸੰਵਾਦ ਰਚਾ ਸਕੀਏ ਕਿਉਂਕਿ ਇਹ ਮੈਨੂੰ ਲੱਗਾ ਲਿਆ ਵੀ ਢੁਕਵਾਂ ਵੀ ਹੈ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ? ਵੈਲਕਮ ਹੈ ਜੀ। ਹੈਲੋ ਡਾਕਟਰ ਸਾਹਿਬ, ਨਮਸਕਾਰ। ਜੈ ਭੀਮ ਜੈ ਭਾਰਤ ਜੀ। ਜੈ ਭੀਮ ਜੈ ਭਾਰਤ ਮਾਨ ਸਾਹਿਬ, ਕੀ ਕਹਿਣਾ ਚਾਹੋਗੇ? ਪਹਿਲੀ ਤਾਂ ਗੱਲ ਬਹੁਤ ਤੁਹਾਡੇ ਜਿਹੜਾ ਮੁੱਦਾ ਲੈ ਕੇ ਆਏ ਆ ਤੁਸੀਂ ਸਾਫ਼ ਸਫਾਈ ਦਾ, ਬਹੁਤ ਹੀ ਗੁੱਡ ਹੈਗਾ। ਥੈਂਕ ਯੂ। ਦੇਖੋ ਜੀ, ਪਹਿਲਾਂ ਤਾਂ ਹੁਣ ਘਰ ਦੇ ਵਿੱਚ ਸਫਾਈ ਕੋਈ ਵੀ ਚੀਜ਼ ਹੈਗੀ ਉਹ ਤਰਤੀਬਾਰ ਰੱਖਣੀ ਚਾਹੀਦੀ। ਈਵਨ ਤੁਹਾਡੀ ਕਿਚਨ ਦੇ ਵਿੱਚ ਸਫਾਈ ਹੋਣੀ ਚਾਹੀਦੀ ਹੈ ਤੇ ਤਰਤੀਬਾਰ ਰੱਖਿਆ ਹੋਇਆ ਸਮਾਨ ਜਲਦੀ ਮਿਲ ਜਾਂਦਾ, ਨਹੀਂ ਤਾਂ ਟੋਲਣ ਲੱਗਾ ਆਦਮੀ ਅੱਧਾ ਘੰਟਾ ਉਹਦਾ ਲੰਘ ਜਾਂਦਾ ਹੈਗਾ। ਤੇ ਬਾਕੀ ਇਹਦੇ ਬਾਰੇ ਤੁਸੀਂ ਆਹ ਦੀਵਾਲੀ ਦੀ ਗੱਲ ਕੀਤੀ ਹੈ, ਦੀਵਾਲੀ ਜਿਹੜੀ ਆ ਰਹੀ ਹੈ 4 ਤਰੀਕ ਨੂੰ, ਮੈਂ ਇਹਦੇ ਬਾਰੇ ਤਾਂ ਕੁਛ ਮਾੜਾ ਚੰਗਾ ਨਹੀਂ ਕਹਿਣਾ ਕਿਉਂਕਿ ਜਿਹੜੇ ਦੀਵਾਲੀ ਮਨਾਉਂਦੇ ਉਹਨਾਂ ਦੇ ਦਿਲ ਨੂੰ ਠੇਸ ਨਾ ਲੱਗੇ। ਠੀਕ ਆ। ਪਹਿਲੀ ਤਾਂ ਗੱਲ ਹੈ ਕਿ ਜਿਹੜੀ ਜਦੋਂ ਤੁਸੀਂ ਦੀਵਾਲੀ ਦੇ ਲਈ ਸਫਾਈ ਕਰਦੇ ਆ, ਸਾਰਾ ਕੁਛ ਘਰੋਂ ਕੂੜਾ ਕਰਕਟ ਬਾਹਰ ਸੁੱਟਦੇ ਆ, ਉਹ ਤੋਂ ਪਹਿਲਾਂ ਤੁਹਾਨੂੰ ਆਪਣੇ ਦਿਮਾਗ ਦੀ ਵੀ ਸਫਾਈ ਕਰਨੀ ਚਾਹੀਦੀ ਹੈ। ਬਿਲਕੁਲ ਬਿਲਕੁਲ। ਜਿਹੜਾ ਗੁੱਸੇ ਨਾਲ ਲਾਲਚ ਨਾਲ ਤੇ ਨਫ਼ਰਤ ਨਾਲ ਭਰਿਆ ਪਿਆ, ਕਿਉਂਕਿ ਜਿਹੜੇ ਮਨ ਦੀ ਸਫਾਈ ਹੈ ਨਾ ਉਹਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜਿਹੜਾ ਤੁਸੀਂ ਜਾਤ ਪਾਤ ਦਾ ਤੁਹਾਡੇ ਦਿਮਾਗ ਦੇ ਵਿੱਚ ਕੋਰ ਫਸਿਆ ਹੋਇਆ ਹੈ ਨਾ, ਪਹਿਲਾਂ ਉਹਨੂੰ ਕੱਢਣ ਦੀ ਜ਼ਰੂਰਤ ਹੈਗੀ ਹੈ। ਤੇ ਨਾਲ ਹੀ ਦੇਖੋ ਜਿਹੜਾ ਹੁਣ ਅੱਜ ਕਿਤੇ ਨਾ ਕ੍ਰਿਕਟ ਦੇ ਮੈਚ ਚੱਲ ਰਹੇ ਆ, ਹਾਂਜੀ, ਭਾਰਤ ਦੀ ਜਿਹੜੀ ਕ੍ਰਿਕਟ ਦੀ ਟੀਮ ਆ ਉਹ ਗੋਡਿਆਂ ਭਾਰ ਬੈਠ ਕੇ ਬਲੈਕ ਲਾਈਫ ਇਜ਼ ਮੈਟਰ ਉਹਦੇ ਬਾਰੇ ਉਹ ਸਲੂਟ ਕਰਦੇ ਜਾਂ ਉਹ ਡਿਮਾਂਡ ਕਰਦੇ ਆ, ਤੇ ਇੰਡੀਆ ਦੇ ਵਿੱਚ ਕਿੰਨੇ ਲੋਕ ਮਰਦੇ ਆ, ਹੁਣ ਕਿਸਾਨ ਕਿੰਨੇ ਮਰ ਗਏ, ਤੇ ਉੱਥੇ ਨਫ਼ਰਤ ਕਿੰਨੀ ਹੁੰਦੀ ਹੈ ਜਾਤ ਪਾਤ ਦੇ ਖਿਲਾਫ, ਕਿੰਨੇ ਉੱਥੇ ਮਰਡਰ ਰੇਪ ਹੁੰਦੇ ਆ। ਕਦੀ ਵੀ ਭਾਰਤ ਦੀ ਟੀਮ ਨੇ ਕਦੀ ਇਸ ਚੀਜ਼ ਬਾਰੇ ਕੋਈ ਆਵਾਜ਼ ਉਠਾਈ? ਸਾਡੀ ਕਦੇ ਵੀ ਕਿਸੇ ਨੇ ਨਹੀਂ ਉਠਾਈ। ਇਸੇ ਕਰਕੇ ਜਿਹੜਾ ਆਪਣੇ ਦਿਮਾਗ ਇਹਨਾਂ ਦੇ ਭਰੇ ਪਏ ਆ ਕਿਤੇ ਨਾ ਨਫ਼ਰਤ ਦੇ ਨਾਲ, ਭਾਰਤ ਦੇ ਕੋਈ ਵੀ ਸਮਾਜ ਹੋਵੇ, ਮੈਂ ਕਿਸੇ ਦੀ ਸਮਾਜ ਦੀ ਗੱਲ ਨਹੀਂ ਕਰਦਾ, ਕਿਉਂਕਿ ਭਾਰਤੀ ਜਿਹੜੇ ਲੋਕ ਹੈ ਨਾ ਇੱਥੇ ਵੀ ਆ ਕੇ ਉਹਨਾਂ ਦੇ ਦਿਲਾਂ ਦੇ ਵਿੱਚ ਇੰਨੀ ਨਫ਼ਰਤ ਭਰੀ ਪਈ ਹੈ ਨਾ, ਉਹਦੀ ਸਫਾਈ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਦਾ ਹੈਗਾ। ਇੰਨਾ ਗੰਦ ਵਹਿਮਾਂ ਭਰਮਾਂ ਦੇ ਵਿੱਚ ਪਏ ਆ, ਉਹਦੀ ਸਫਾਈ ਦੀ ਬਹੁਤ ਸਾਡੀ ਜ਼ਰੂਰਤ ਹੈ ਸਾਡੇ ਸਮਾਜ ਨੂੰ। ਤਾਂਹੀਓ ਜਿਹੜਾ ਸਾਡਾ ਸਮਾਜ ਆ ਉਹਦੀ ਬਾਹਰ ਵੀ ਕਦਰ ਹੋ ਸਕਦੀ ਆ ਔਰ ਭਾਰਤ ਦੇ ਵਿੱਚ ਵੀ ਕਦਰ ਹੋ ਸਕਦੀ ਆ, ਔਰ ਭਾਰਤ ਜਿਹੜਾ ਉਹ ਤਰੱਕੀ ਵੱਲ ਜਾ ਸਕਦਾ ਅਗਰ ਨਫ਼ਰਤ ਉੱਥੋਂ ਜਾਂਦੀ ਲੱਗੇ, ਜਾਤ ਪਾਤ ਫਿਨਿਸ਼ ਹੋ ਜਾਵੇ। ਤੇ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਇਹਨਾਂ ਜਿਹੜੇ ਤਿਉਹਾਰ ਆਉਂਦੇ ਆ ਇਹਨਾਂ ਦੇ ਵਿੱਚ ਇਹਨਾਂ ਚੀਜ਼ਾਂ ਦੀ ਜ਼ਿਆਦਾ ਕਿਤੇ ਨਾ ਉਹਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਨਾ ਕਿ ਪਟਾਕੇ ਵਜਾ ਕੇ ਪੋਲੂਸ਼ਨ ਫੈਲਾ ਦਿਓ ਸਾਰਾ ਕੁਛ, ਕਿਉਂਕਿ 2 ਦਿਨ ਬੰਦਿਆਂ ਨੂੰ ਸਾਹ ਨਹੀਂ ਆਉਂਦਾ ਇੰਡੀਆ ਦੇ ਵਿੱਚ, ਬਿਲਕੁਲ ਇੰਨਾ ਪੋਲੂਸ਼ਨ ਹੁੰਦਾ ਆ। ਜਿਹੜੇ ਬੰਦਿਆਂ ਨੂੰ ਐਸਮਾ ਵਗੈਰਾ ਹੁੰਦਾ, ਬੱਚੇ ਜਾਨਵਰ, ਕਿੰਨਾ ਉਹਨਾਂ ਲਈ ਮਤਲਬ ਸਾਹ ਲੈਣਾ ਮੁਸ਼ਕਲ ਹੋ ਜਾਂਦਾ। ਕਿਉਂ ਨਹੀਂ ਸਾਡੀ ਜਿਹੜੀ ਭਾਰਤ ਦੀ ਗੌਰਮੈਂਟ ਆ ਜਾਂ ਇੱਥੇ ਵੀ ਹੁਣ ਗਾਈ ਫੋਕਸ ਡੇ ਆ ਰਿਹਾ, ਇਹਦੇ ਵਿੱਚ ਵੀ ਪਟਾਕੇ ਜਿਹੜੇ ਆ ਉਹ ਬੰਦ ਹੋਣੇ ਚਾਹੀਦੇ ਆ, ਕਿਉਂਕਿ ਪਟਾਕਿਆਂ ਦੀ ਬਜਾਏ ਉਹ ਜਿਹੜਾ ਪੈਸਾ ਖਰਚ ਕੀਤਾ ਜਾਣਾ ਚਾਹੀਦਾ ਉਹ ਹੌਸਪੀਟਲਾਂ ਤੇ ਸਕੂਲਾਂ ਤੇ ਬੱਚਿਆਂ ਦੀ ਸਿੱਖਿਆ ਤੇ ਖਰਚ ਹੋਣਾ ਚਾਹੀਦਾ ਹੈਗਾ, ਕਿਉਂਕਿ ਇਹ ਜਿਹੜੀ ਕੰਮ ਹੈਗੇ ਨਾ ਇਹ ਮਨ ਦੇ ਵਿੱਚ ਇਹਨਾਂ ਦੇ ਕੋਈ ਵੀ ਜਿਹੜੀ ਹੈਗੀ ਆ ਗੌਰਮੈਂਟ ਹੈ ਉਹਨਾਂ ਦੇ ਦਿਲ ਦੇ ਵਿੱਚ ਇਹ ਹੋਣੀ ਚਾਹੀਦੀ ਹੈ ਕਿ ਪੋਲੂਸ਼ਨ ਨੂੰ ਘਟਾ ਕੇ ਔਰ ਸੱਚਾਈ ਵੱਲ ਉਹਦੇ ਅਛਾਈ ਵੱਲ ਉਹ ਜਿਹੜਾ ਉਹ ਪੈਸਾ ਖਰਚ ਕਰਨਾ ਚਾਹੀਦਾ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਕਿ ਬਾਕੀ ਕਈ ਵੀ ਲਾਈਨ ਲੱਗੀ ਹੁੰਦੀ ਆ ਤੇ ਜਿਹੜੇ ਜਿਹੜੇ ਮੇਰੇ ਵੀਰ ਦੀਵਾਲੀ ਮਨਾਉਂਦੇ ਆ ਉਹਨਾਂ ਨੂੰ ਮੁਬਾਰਕ ਆ,
ਤੇ ਮੈਂ ਤਾਂ ਕਦੀ ਦੀਵਾਲੀ ਮਨਾਈ ਨਹੀਂ ਤੇ ਨਾ ਮਨਾਉਣ ਦੀ ਜ਼ਰੂਰਤ ਹੈਗੀ ਆ ਕਿਉਂਕਿ ਦਿਲ ਦੀ ਸਫਾਈ ਜ਼ਰੂਰ ਕਰਨੀ ਚਾਹੀਦੀ ਆ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ ਵੈ ਜੈ ਭੀਮ ਜੈ ਭਾਰਤ ਡਾਕਟਰ ਸਾਹਿਬ ਨਮਸਕਾਰ ਜੀ ਨਮਸਕਾਰ ਜੀ ਇਹ ਤਾਂ ਸੀ ਜੀ ਪ੍ਰੇਮ ਮਾਨ ਹੋਣੀ ਜੈ ਭੀਮ ਅਤੇ ਜੈ ਭਾਰਤ ਬਿਲਕੁਲ ਗੱਲ ਇਹ ਠੀਕ ਹੈਗੀ ਆ ਕਿਉਂਕਿ ਪੋਲਿਊਸ਼ਨ ਦੇ ਨਾਲ ਜਿੱਦਾਂ ਅੱਜ ਕੱਲ੍ਹ ਗਲਾਸਗੋ ਵਿੱਚ ਵੀ ਕਾਨਫਰੰਸ ਜਾਣੀ ਕਿ ਹੋ ਰਹੀ ਹੈ ਦੁਨੀਆ ਭਰ ਦੇ ਮੁਲਕੇ ਇਕੱਠੇ ਹੋਏ ਆ ਵੀ ਤਾਂ ਕਿ ਅਸੀਂ ਜਿਹੜੀ ਹੈਗੀ ਆ ਕਾਰਬਨ ਅਮਿਸ਼ਨ ਉਹਨੂੰ ਘਟਾ ਸਕੀਏ ਸੋ ਇਸ ਕਰਕੇ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲਦੇ ਵੈਲਕਮ ਹੈ ਜੀ ਹੈਲੋ ਜੀ ਡਾਕਟਰ ਸਾਹਿਬ ਮੈਂ ਫਕੀਰ ਚੰਦ ਚੌਹਾਨ ਬੋਲਦਾ ਬਰਮਿੰਘਮ ਤੋਂ ਚੌਹਾਨ ਸਾਹਿਬ ਤੁਹਾਡਾ ਵੈਲਕਮ ਹੈ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਦੇਖੋ ਜਿਹੜਾ ਅੱਜ ਆਪ ਸੰਵਾਦ ਜਿਸ ਗੱਲ ਤੇ ਕਰ ਰਹੇ ਹੋ ਹਾਂਜੀ ਵੀ ਸਰੀਰ ਜਿਹੜਾ ਵੀ ਉਹਦੀ ਸਫਾਈ ਦੀ ਗੱਲ ਪਰ ਬੜੀ ਤਾਂ ਗੱਲ ਆ ਵੀ ਸਭ ਤੋਂ ਜ਼ਿਆਦਾ ਸਫਾਈ ਤਾਂ ਮਨ ਦੀ ਹੋਣੀ ਚਾਹੀਦੀ ਬਿਲਕੁਲ ਬਿਲਕੁਲ ਕਿਉਂਕਿ ਜੇ ਮਨ ਹੀ ਨਹੀਂ ਤੁਹਾਡਾ ਮਤਲਬ ਸਾਫ਼ ਤਾਂ ਫਿਰ ਉਹ ਸਰੀਰ ਨੂੰ ਕਿੱਦਾਂ ਸਾਫ਼ ਕਰਨਾ ਬਿਲਕੁਲ ਪਰ ਉਹ ਹੁਣ ਦੇਖੋ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ ਵੀ ਭਾਰਤ ਦੇ ਵਿੱਚ ਮਤਲਬ ਆਪਾਂ ਭਾਰਤ 'ਚੋਂ ਆਏ ਹਾਂ ਹਰੇਕ ਜੇ ਝਾਤੀ ਮਾਰੀਏ ਵੀ ਉੱਥੇ ਵਿੱਦਿਆ ਦੀ ਬਹੁਤ ਘਾਟ ਸੀ ਹਾਂਜੀ ਹਾਂਜੀ ਕਿਉਂਕਿ ਵਿੱਦਿਆ ਥੋੜ੍ਹੇ ਲੋਕਾਂ ਕੋਲੇ ਸੀ ਬਾਕੀ ਉਹ ਜਿਹੜੇ ਲੋਕ ਜਦ ਇਕੱਠੇ ਹੁੰਦੇ ਸੀ ਤਾਂ ਉਹ ਇੱਕ ਦੂਜੇ ਨੂੰ ਬਾਤਾਂ ਸੁਣਾਉਂਦੇ ਸੀ ਜਿਹੜੇ ਬਜ਼ੁਰਗ ਆ ਜਾਣੀ ਉਹਨੇ ਇੱਕ ਕਹਿਣਾ ਵੀ ਸੁਣਾ ਤੂੰ ਕੁਛ ਤੇ ਮੈਂ ਬਚਪਨ ਦੀ ਦੱਸਣਾ ਵੀ ਉਦੋਂ ਮੈਂ ਅਜੇ ਚੌਥੀ ਨਹੀਂ ਸੀ ਪਾਸ ਕੀਤੀ ਹਾਂਜੀ ਤਾਂ ਉਹ ਸ਼ਾਮ ਨੂੰ ਜਦ ਅਸੀਂ ਇੱਦਾਂ ਸਾਡੇ ਬੈਠਕ ਸੀ ਕਿ ਉੱਥੇ ਪਏ ਤਾਂ ਇੱਕ ਬਜ਼ੁਰਗ ਆਉਂਦਾ ਹੁੰਦਾ ਤਾਂ ਮੇਰੇ ਬਾਬੇ ਨੂੰ ਕਦੇ ਮਹਾਂਭਾਰਤ ਬਾਰੇ ਕਦੇ ਰਮਾਇਣ ਬਾਰੇ ਸੁਣਾਉਂਦਾ ਹੁੰਦਾ ਸੀ ਹਾਂਜੀ ਹਾਂਜੀ ਤਾਂ ਉਹ ਫਿਰ ਮੈਨੂੰ ਵੀ ਤਾਂ ਸੁਣਨਾ ਪੈਂਦਾ ਸੀ ਹਾਂਜੀ ਅੱਛਾ ਤਾਂ ਉਹ ਜਾਣੀ ਬਜ਼ੁਰਗ ਮੇਰੇ ਬਾਬੇ ਨੂੰ ਇੱਕ ਮਹਾਂਭਾਰਤ ਦੇ ਬੰਦੇ ਬਾਰੇ ਦੱਸੇ ਵੀ ਉਹ ਸ਼ਾਹ ਵੇਲੇ ਨੂੰ 35 ਮਣ ਦੀ ਟਿੱਕੀ ਖਾਂਦਾ ਹੁੰਦਾ ਅੱਛਾ ਤਾਂ ਉਹਦੀ ਗੱਲ ਸੁਣੀ ਜਾਵੇ ਤਾਂ ਮੈਂ ਫਿਰ ਕਿਹਾ ਵੀ ਬਾਬਾ ਵੀ ਮੈਂ ਇੱਕ ਤੈਨੂੰ ਸਵਾਲ ਕਰਨਾ ਕਹਿੰਦਾ ਵੀ ਕੀ ਮੈਂ ਕਿਹਾ ਵੀ ਉਹ ਜਿਹੜਾ 35 ਮਣ ਦੀ ਟਿੱਕੀ ਸ਼ਾਹ ਵੇਲੇ ਨੂੰ ਖਾਂਦਾ ਸੀ ਤਾਂ ਦੁਪਹਿਰੇ ਨੂੰ ਕਿੰਨੇ ਮਣ ਦੀ ਖਾਂਦਾ ਵੀ ਸ਼ਾਹ ਵੇਲਾ ਤਾਂ ਜਿਹੜਾ ਪਹਿਲਾਂ ਹੀ ਹੁੰਦਾ ਤਾਂ ਉਹ ਫਿਰ ਬੋਲਿਆ ਨੀ ਕਿਉਂਕਿ ਜੇ ਤਾਂ ਉਹਦੇ ਕੋਈ ਗੱਲ ਦਾ ਜਵਾਬ ਹੁੰਦਾ ਪਰ ਉਹ ਬੜੀ ਤਾਂ ਗੱਲ ਆ ਵੀ ਏਦਾਂ ਦੀਆਂ ਗੱਲਾਂ ਸੁਣਦੇ ਲੋਕ ਆਦੀ ਹੋਏ ਆ ਬਿਲਕੁਲ ਬਿਲਕੁਲ ਉਹ ਜਦ ਤੁਸੀਂ ਕਿਸੇ ਨੂੰ ਕਹਿਣਾ ਨੀ ਉਹਨੂੰ ਕਹੀ ਜਾਣਾ ਹੁਣ ਤੁਸੀਂ ਦੇਖੋ ਵੀ ਗਾਂਹ ਜਦ ਬੰਦੇ ਚ ਗਿਆਨ ਆਉਂਦਾ ਹਾਂਜੀ ਗਿਆਨ ਦਾ ਮਤਲਬ ਆ ਵੀ ਤੁਸੀਂ ਤੁਹਾਡੇ ਵਿੱਚ ਜ਼ਰੂਰਤ ਹੋਣੀ ਚਾਹੀਦੀ ਹੈ ਵੀ ਕੋਈ ਗਲਤ ਗੱਲ ਕਰਦਾ ਤੁਸੀਂ ਉਹ ਤੇ ਕੁਐਸਚਨ ਕਰੋ ਇਹ ਤਾਂ ਆਪਣਾ ਜਿਹੜਾ ਹੈਗਾ ਚੌਹਾਨ ਸਾਹਿਬ ਲੈ ਵੀ ਇੱਥੇ ਬੱਚਿਆਂ ਨੂੰ ਸਿਖਾਲਦੇ ਇਹ ਆ ਕਿਉਂਕਿ ਮੈਂ ਯੂਨੀਵਰਸਿਟੀ 'ਚ ਵੀ ਪੜ੍ਹਾਇਆ ਹੈਗਾ ਅਤੇ ਕਾਲਜਾਂ ਵਿੱਚ ਵੀ ਪੜ੍ਹਾਇਆ ਹੈਗਾ ਉੱਥੇ ਕਹਿੰਦੇ ਨਿਆਣੇ ਨੂੰ ਸ਼ੁਰੂ ਦੇ ਵਿੱਚ ਹੀ ਆਪਣੇ ਸਕੂਲਾਂ ਵਿੱਚ ਵੀ ਬਈ ਵਟ ਵਾਈ ਵੇਅਰ ਹਾਓ ਯਾਨੀ ਕਿ ਸਟਾਰਟ ਹੀ ਇੱਥੋਂ ਕਰਦੇ ਹੈ ਨਹੀਂ ਨਹੀਂ ਹੁਣ ਉੱਥੇ ਮੈਂ ਵੀ ਫਿਰ ਬਾਅਦ ਦੇ ਵਿੱਚ ਪੜ੍ਹਿਆ ਕਿਉਂਕਿ ਟੀਚਰ ਜਿਹੜੇ ਚੰਗੇ ਆ ਹਾਂਜੀ ਉਹ ਜਾਣੀ ਵਿਦਿਆਰਥੀ ਨੂੰ ਕਹਿੰਦੇ ਆ ਵੀ ਤੁਸੀਂ ਤੇ ਤਦ ਗਾਂ ਮੈਂ ਤੁਰਨਾ ਜੇ ਤੁਸੀਂ ਕਹਿ ਦਿਓ ਬਈ ਤੁਹਾਨੂੰ ਪਤਾ ਲੱਗ ਗਿਆ ਵੀ ਜਿਹੜੀ ਮੈਂ ਗੱਲ ਤੁਹਾਨੂੰ ਸਮਝਾਉਣਾ ਵੀ ਲੱਗ ਗਿਆ ਪਤਾ ਕਈ ਓਦਾਂ ਹੀ ਕਹਿੰਦੇ ਵੀ ਲੱਗ ਗਿਆ ਉਹ ਵਿਚਾਰੇ ਘੋਟਾ ਲੱਗਾ ਹੁੰਦਾ ਕੁਛ ਡਰਦੇ ਵੀ ਉੱਥੇ ਉਹ ਫਿਰ ਉਹ ਜਦ ਤੱਕ ਤੁਹਾਡਾ ਇਗਜ਼ਾਮ ਹੋਣਾ ਤਾਂ ਫਿਰ ਹੀ ਪਤਾ ਲੱਗਣਾ ਹੁਣ ਤੁਸੀਂ ਦੇਖੋ ਵੀ ਆਪਾਂ ਜਿਹੜੇ ਉਹ ਭਾਰਤ ਜਿੱਦਾਂ ਰਹਿ ਰਹੇ ਹਾਂ ਵੀ ਆਪਾਂ ਕਿੰਨੇ ਗਿਆਨ ਤੋਂ ਵਾਂਝੇ ਸੀ ਪਰ ਇਹ ਤੋਂ ਬਿਨਾਂ ਜਿਹੜੀ ਚੌਹਾਨ ਸਾਹਿਬ ਯਾਨੀ ਕਿ ਜਿਹੜੀ ਮੈਂ ਤੁਹਾਡਾ ਗੱਲ ਦੂਜੇ ਪਾਸੇ ਲੈ ਕੇ ਜਾਣਾ ਚਾਹੁੰਦਾ ਜਿਹੜੀ ਜਨਤਾ ਇੱਥੇ ਵੀ ਆ ਗਈ ਹੈ ਇੱਥੇ ਯਾਨੀ ਕਿ ਆਪਾਂ ਨੂੰ ਨੀਅਰਲੀ ਤੁਹਾਨੂੰ ਵੀ ਮੈਨੂੰ ਵੀ ਯਾਨੀ ਕਿ ਆਮ ਲੋਕਾਂ ਨੂੰ ਅੱਧੀ ਸਦੀ ਤੋਂ ਜ਼ਿਆਦਾ ਯਾਨੀ ਕਿ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ ਪਰ ਉਹਨਾਂ ਵਿੱਚ ਵੀ ਯਾਨੀ ਜਿਹੜਾ ਹੈਗਾ ਇਹ ਗੱਲ ਅਜੇ ਤੱਕ ਉਹਨਾਂ ਦੇ ਦਿਮਾਗ 'ਚ ਇਹ ਗੱਲ ਪਈ ਨਹੀਂ ਹੈ ਨਹੀਂ ਨਹੀਂ ਉਹ ਫਿਰ ਦੇਖੋ ਜਿਹੜੀ ਇੱਕ ਤਾਂ ਜਿਹੜੀ ਜ਼ਿੱਦਬਾਜ਼ੀ ਹੈ ਨਾ ਕਿਉਂਕਿ ਜਿੱਦਾਂ ਕੋਈ ਆਪਾਂ ਸਬਜੈਕਟ ਪੜ੍ਹਦੇ ਹਾਂ ਹੁਣ ਦੇਖੋ ਮੈਂ ਬੜਾ ਹੈਰਾਨ ਆ ਵੀ ਅਸੀਂ ਆਪਾਂ ਉੱਥੇ ਵੀ ਪੜ੍ਹੇ ਹਾਂ ਸਾਨੂੰ ਉੱਥੇ ਚਾਰਲਸ ਡਾਰਵਿਨ ਦਾ ਹੀ ਨਹੀਂ ਸੀ ਪਤਾ ਨਹੀਂ ਸੀ ਪਤਾ ਬਿਲਕੁਲ ਕਿਉਂਕਿ ਅਸੀਂ ਆਈ ਬਸ ਜਿਹੜਾ ਮਿਥਿਆਸ ਆ ਨਾ ਉਹ ਮਿਥਿਆਸ ਨੂੰ ਮੰਨੀ ਜਾਂਦੇ ਸੀ ਉਹ ਤਾਂ ਜ਼ੋਰਾਂ ਸ਼ੋਰਾਂ ਨਾਲ ਜੀ ਉੱਥੇ ਐਵਰੀ ਡੇ ਯਾਨੀ ਕਿ ਦਿਨ ਰਾਤ ਕਿਸੇ ਨੂੰ ਕੁਐਸਚਨ ਨਹੀਂ ਕਰਦਾ ਵੀ ਤੂੰ ਬਈ ਇਹ ਗੱਲ ਕਿੱਥੇ ਲਿਖੀ ਹੋਈ ਹੈ ਕਦ ਹੋਈ ਹੈ ਏਦਾਂ ਨਹੀਂ ਕੋਈ ਕਰਦਾ ਬਸ ਉਹ ਜੀ ਉਹ ਕਾ ਇੱਦਾਂ ਕਹਿੰਦਾ ਕਰੀ ਜਾਂਦੇ ਨਹੀਂ ਇਸ ਤੋਂ ਬਿਨਾਂ ਹੁਣ ਤਾਂ ਯਾਨੀ ਕਿ ਉਹ ਬਾਬੇ ਸਾਹਿਬ ਯਾਨੀ ਕਿ ਦੇਖ ਲਓ ਕਿੰਨੀਆਂ ਧਾੜਾਂ ਉੱਥੇ ਲੱਖਾਂ ਦੀ ਤਾਦਾਦ ਵਿੱਚ ਦੇਖੋ ਵੀ ਜਿਹੜੇ ਪੋਲੀਟੀਸ਼ਨ ਆ ਉਹ ਬਹੁਤ ਚਲਾਕ ਆ ਹਾਂਜੀ ਹਾਂਜੀ ਕਿਉਂਕਿ ਭਾਰਤ ਦੇ ਵਿੱਚ ਤਦੇ ਕਲਿਆਣ ਨਹੀਂ ਹੁੰਦਾ ਉਹ ਜਿਹੜੇ ਪੋਲੀਟੀਸ਼ਨ ਆ ਉਹਨਾਂ ਨੂੰ ਪਤਾ ਵੀ
ਸਾਨੂੰ ਕੰਮ ਕਰਨ ਦੀ ਲੋੜ ਨਹੀਂ। ਬਿਲਕੁਲ ਬਿਲਕੁਲ। ਹੁਣ ਤੁਸੀਂ ਦੇਖੋ ਵੀ ਆ ਜਿਹੜਾ ਅਯੁੱਧਿਆ ਦੇ ਵਿੱਚ ਆ, ਦੇਖੋ ਕੋਈ ਕਿਸੇ ਚੀਜ਼ ਦੀ ਹੱਦ ਹੁੰਦੀ ਹੈ। ਵੀ ਪਿਛਲੇ ਸਾਲ 5 ਲੱਖ ਦੀਵਾ ਤਾਂ ਹੁਣ ਉਹ ਯੋਗੀ ਆਦਿਤਿਆਨਾਥ ਕਹਿੰਦਾ ਵੀ 12 ਲੱਖ ਦੀਵਾ ਬਾਲਣਾ। ਉਹ ਪੈਸਾ ਜਿਹੜਾ ਹੈਗਾ ਲੋਕਾਂ ਦੀ ਐਜੂਕੇਸ਼ਨ ਤੇ ਲਾਇਆ ਜਾ ਸਕਦਾ, ਹੈਲਥ ਤੇ ਲਾਇਆ ਜਾ ਸਕਦਾ। ਤੇਲ ਤਾਂ ਮਿਲਦਾ ਨਹੀਂ ਹੈਗਾ। ਜਿਹੜਾ ਤੇਲ ਨਹੀਂ ਮਿਲਦਾ ਫਿਰ ਉਹ ਤੁਸੀਂ ਦੇਖੋ ਵੀ ਇੰਨੇ ਤੁਸੀਂ ਕਰਕੇ ਕੀ ਉਹਦੇ ਵਿੱਚੋਂ ਕਰਨਾ। ਨਾ ਫਿਰ ਪੋਲੂਸ਼ਨ ਦੇਖੋ ਕਿੰਨੀ ਵੱਧਦੀ ਹੈ। ਨਹੀਂ ਪੋਲੂਸ਼ਨ ਫਿਰ ਬੜੀ ਤਾਂ ਗੱਲ ਆ ਵੀ ਕੋਈ ਸਕੂਲ ਦਾ ਕੋਈ ਕੰਮ ਕਰੋ, ਕੋਈ ਵਿਦਿਆ ਦਾ ਕਰੋ, ਬਾਕੀ ਕੋਈ ਸੜਕ ਬਣਾਓ। ਬਾਕੀ ਇਹ ਕੀ ਮੈਸੇਜ ਦੇਣਾ ਚਾਹੁੰਦੇ ਆ? ਕਿਉਂਕਿ ਜਿਹੜਾ ਨਾ ਮਤਲਬ ਭਾਰਤ ਪਿੱਛੇ ਆ ਉਹ ਇਹ ਸੋਚ ਕਰਕੇ ਹੀ ਹੈ। ਪਰ ਇੱਥੇ ਜਾਣ ਕੇ ਮੈਂ ਦੁਬਾਰਾ ਫਿਰ ਤੁਹਾਡੇ ਤੋਂ ਉਹੀ ਗੱਲ ਸਵਾਲ ਪੁੱਛਦਾ, ਜਾਣ ਕਿ ਇੱਥੇ ਜਿਹੜੇ ਲੋਕ ਅਸੀਂ ਆਏ ਹਾਂ ਸਾਡੇ ਵਿੱਚ ਜਾਤਾਂ ਪਾਤਾਂ ਦੀ ਨਫ਼ਰਤ, ਸਾਡੇ ਜਾਣ ਕਿਹੜਾ ਬੱਚੀਆਂ ਨੂੰ ਨਫ਼ਰਤ ਕਰਨੀ, ਸਾਡੇ ਜਾਣ ਕਿਹੜੀ ਨਫ਼ਰਤ ਆ ਡਿਸੇਬਲਡ ਲੋਕਾਂ ਨਾਲ, ਨਫ਼ਰਤ ਰੰਗ ਦੇ ਆਧਾਰ 'ਤੇ, ਨਫ਼ਰਤ ਪਾਸੇ ਇਲਾਕੇ ਦੀ, ਜਾਣ ਕੇ ਨਫ਼ਰਤ ਸਾਡੇ ਵਿੱਚ ਨਫ਼ਰਤਾਵਾਂ ਬਹੁਤ ਹੈਗੀਆਂ। ਨਹੀਂ ਨਹੀਂ ਉਹ ਫਿਰ ਦੇਖੋ ਜਿਹੜੇ ਵਿਚਾਰ ਕਿਤਿਓਂ ਵੀ ਆਉਂਦੇ ਹੈਗੇ ਆ, ਜਦੋਂ ਤੁਸੀਂ ਉਹਨੂੰ ਆਪਣਾ ਦਾਇਰਾ ਨਹੀਂ ਸੋਚਦਾ ਵਧਾਉਣਾ, ਜੇ ਸੋਚ ਤੁਸੀਂ ਬਦਲਣੀ ਨਹੀਂ, ਕੋਈ ਨਵਾਂ ਲਿਟਰੇਚਰ ਨਹੀਂ ਪੜ੍ਹਨਾ, ਉਹ ਫਿਰ ਤਾਂ ਉਹੀ ਖਿਆਲ ਰਹਿਣੇ ਆ। ਹੁਣ ਇੱਥੇ ਤੁਸੀਂ ਦੇਖੋ ਵੀ ਇਹ ਜਿਹੜਾ ਇੱਥੇ ਦਾ ਸਮਾਜ ਹੈ ਇਹਨੇ ਕਿੱਦਾਂ ਲਾਇਬ੍ਰੇਰੀਆਂ ਖੋਲ੍ਹੀ ਹੋਈਆਂ। ਬਿਲਕੁਲ ਬਿਲਕੁਲ। ਕਿਉਂਕਿ ਇੱਥੇ ਤੁਸੀਂ ਲਾਇਬ੍ਰੇਰੀ ਜਾਓ ਉੱਥੇ ਪੱਥਰ ਲਿਖੇ ਹੋਏ ਆ ਵੀ ਕੋਈ 100 ਸਾਲ ਪਹਿਲਾਂ ਬਣੀ ਲਾਇਬ੍ਰੇਰੀ, ਹਾਂਜੀ ਹਾਂਜੀ, ਕੋਈ ਇੰਨੇ ਸਾਲ ਬਣੀ ਆ, ਸਾਰਾ ਕੁਛ ਉੱਥੇ ਲਿਖਿਆ। ਪਰ ਉੱਥੇ ਦੇਖੋ ਵੀ ਕੋਈ ਇੱਧਰ ਨੂੰ ਸੋਚਦਾ ਕਿਤੇ? ਤੁਸੀਂ ਦੇਖੋ ਵੀ ਮੈਂ ਤਾਂ ਹੈਰਾਨ ਹਾਂ ਵੀ ਉੱਥੇ ਜਾਣੀ ਇੰਨੀਆਂ ਜਗ੍ਹਾ ਗਿਣਨੀਆਂ ਹੀ ਮੁਸ਼ਕਿਲ ਆ ਪਿੰਡਾਂ 'ਚ। ਨਹੀਂ ਪਰ ਜਾਣੀ ਕਿ ਫਿਰ ਉਹ ਮੈਂ ਮੁੜ ਕੇ ਗੱਲ ਲਿਆ, ਜਿਹੜੀ ਜਨਤਾ ਇੱਥੇ ਆਈ ਹੈ ਉਹਨਾਂ ਨੇ ਵੀ ਤਾਂ ਕੁਛ ਲਰਨ ਹੀ ਕੀਤਾ ਹਨਾ। ਨਹੀਂ ਹੁਣ ਇੱਥੇ ਵੀ ਤੁਸੀਂ ਦੇਖੋ ਵੀ ਆਪਾਂ ਹੈਨਦਵਾਰ 'ਤੇ ਦੇਖ ਲਓ। ਹਾਂ, ਹੈਨਦਵਾਰ ਦੇ ਵਿੱਚ ਕਿੰਨੇ ਆਪਣੇ ਧਾਰਮਿਕ ਸਥਾਨ ਸੀ ਪਹਿਲਾਂ? ਬਿਲਕੁਲ ਬਿਲਕੁਲ। ਹੁਣ ਥਾਂ ਥਾਂ ਬਣ ਗਿਆ। ਮੈਂ ਤਾਂ ਹੁਣ ਦੇਖੋ ਵੀ ਆ ਇੱਥੇ ਹੈਨਦਵਾਰ ਘੁੰਮਦਾ ਰਹਿੰਦਾ ਵੀ ਤੁਹਾਡੇ ਲਾਗੇ ਰੁਕਰੀ ਰੋਡ ਤੇ ਉੱਥੇ ਗੁਰਦੁਆਰਾ, ਤਾਂ ਉੱਥੇ ਜੀ ਇੱਕ ਚਰਚ ਕਾਫੀ ਦੇਰ ਦਾ ਬੰਦ ਸੀ। ਹਾਂਜੀ ਹਾਂਜੀ। ਉੱਥੇ ਮੈਂ ਬੋਰਡ ਲੱਗਾ ਦੇਖਿਆ ਵੀ ਆਰੀਆ ਸਮਾਜ ਮੰਦਿਰ। ਹਾਂਜੀ ਹਾਂਜੀ ਹਾਂਜੀ। ਉਹ ਬਿਲਕੁਲ ਕਾਰਨਰ ਤੇ, ਉਹ ਕਿਉਂਕਿ ਚਰਚਾਂ ਨੂੰ ਮੇਨਟੇਨ ਕਰਨਾ ਹੀ ਮੁਸ਼ਕਿਲ ਹੈ ਇੱਥੇ, ਕਿਉਂਕਿ ਉਹ ਚਾਰਲਸ ਡਾਰਵਿਨ ਨੇ ਲੋਕਾਂ ਨੂੰ ਸਮਝਾ ਦਿੱਤਾ ਵੀ ਇਹ 'ਚੋਂ ਨਹੀਂ ਮਿਲਣਾ ਕੁਛ ਵੀ, ਕਿਉਂਕਿ ਜੇ ਹੁਣ ਇੰਡਸਟਰੀਅਲ ਰੈਵੋਲੂਸ਼ਨ ਆਊਗਾ, ਲੋਕਾਂ ਨੂੰ ਰੁਜ਼ਗਾਰ ਮਿਲੂਗੀ, ਤਾਂ ਕੋਈ ਮਤਲਬ ਸਰਕਾਰ ਵੀ ਤਦੇ ਕੁਛ ਕਰ ਸਕਦੀ ਹੈ। ਪਰ ਸਾਡੇ 'ਚੋਂ ਨਫ਼ਰਤਾਂ ਨਹੀਂ ਕੁਛ ਵੀ। ਚੌਹਾਨ ਸਾਹਿਬ ਯਾਨੀ ਕਿ ਜਿਹੜੇ ਆਪਣੇ ਤੋਂ ਵਿਤਕਰੇ ਹੈਗੇ ਨਾ, ਅਸੀਂ ਤਾਂ ਘਰ ਵਿੱਚ ਵਿਤਕਰਾ ਵੀ ਦੇਖੋ, ਜਿਹੜਾ ਕੋਈ ਜਿਹੜੀ ਵਿਤਕਰੇ ਵਾਲੀ ਗੱਲ ਹੈਗੀ ਜਿਹੜੀ, ਉਹ ਤਦੇ ਖਤਮ ਹੋਣੀ ਆ ਜੇ ਆਪਣਾ ਚੰਗੀ ਸੋਚ ਹੋਵੇ, ਕਿਉਂਕਿ ਜੇ ਸੋਚ ਹੀ ਉਦਾਂ ਦੀ ਆ। ਹੁਣ ਇੱਥੇ ਤੁਸੀਂ ਦੇਖੋ ਪਹਿਲਾਂ ਅੰਗਰੇਜ਼ ਵੀ ਵਿਤਕਰਾ ਕਰਦੇ ਸੀ, ਬਹੁਤ ਕਰਦੇ ਸੀ, ਮੈਂ ਇਹਨਾਂ ਦਾ ਲਿਟਰੇਚਰ ਪੜ੍ਹਦਾ। ਯੈਸ ਯੈਸ ਯੈਸ, ਉਦਾਂ ਵੀ ਕਰਦੇ ਸੀ। ਹਾਂਜੀ ਹਾਂਜੀ ਹਾਂਜੀ। ਕਿਉਂਕਿ ਉਹ ਇੱਦਾਂ ਸੀ ਵੀ ਬਾਅਦ ਦੇ ਵਿੱਚ ਉਹ ਨਹੀਂ ਕਿਹਾ ਵੀ ਬਿਲਕੁਲ ਗਲਤ ਹੈ ਗੱਲ, ਔਰ ਨਾਲੇ ਫਿਰ ਇਹਨਾਂ ਦੇ ਵਿੱਚ ਸਹਿਣ ਸ਼ਕਤੀ ਹੈ, ਕਿਉਂਕਿ ਆਪਣੇ ਹੁਣ ਲੋਕਾਂ 'ਚ ਸਹਿਣ ਸ਼ਕਤੀ ਨਹੀਂ ਹੈਗੀ। ਬਿਲਕੁਲ ਬਿਲਕੁਲ। ਕਿਉਂਕਿ ਉਹ ਇਹੀ ਜਿੱਦ ਕਰਦੇ ਆ ਵੀ ਜੋ ਗੱਲ ਮੈਂ ਕਹਿੰਦਾ ਵੀ ਉਹੀ ਚੰਗੀ ਹੈ। ਵੱਡ ਵਡਾਂਗੇ ਤੇ ਆਏ ਦੇ ਜੀ ਉਹ ਤਾਂ ਨਹੀਂ ਨਹੀਂ ਲੜਾਈ ਝਗੜੇ, ਮੈਂ ਤਾਂ ਹੈਰਾਨ ਹਾਂ ਵੀ ਇੱਥੇ ਜਿਹੜੇ ਆਪਣੇ ਸੰਗਠਨ ਵੀ ਬਣੇ ਹੋਏ ਆ ਉਹ ਲੋਕ ਕਹਿੰਦੇ ਵੀ ਕਿਤੇ ਹਿੰਸਾ ਨਾ ਹੋਵੇ। ਪਰ ਤੁਸੀਂ ਚੌਹਾਨ ਸਾਹਿਬ, ਤੁਹਾਨੂੰ ਯਾਦ ਹੋਣਾ, ਤੁਸੀਂ ਸ਼ਾਇਦ ਇੱਕ ਵਾਰੀ ਜ਼ਿਕਰ ਸੀ ਕੀਤਾ ਲੈ ਵੀ ਉਹ ਬਿਲਗੇ ਵੀ ਇੱਕ ਵਾਰੀ ਡਾਕਟਰ ਅੰਬੇਦਕਰ ਸਾਹਿਬ ਦਾ ਯਾਨੀ ਕਿ ਉਹ ਫੰਕਸ਼ਨ ਸੀ ਕਰ ਰਹੇ ਤੇ ਉੱਥੇ ਕੀ ਕਹਾਣੀ ਸੀ ਹੋਈ? ਨਹੀਂ ਦੇਖੋ ਮੈਂ ਇੱਦਾਂ ਡਾਕਟਰ ਸਾਹਿਬ ਤੁਹਾਡੇ ਨਾਲ ਚਰਚਾ ਕਰਨੀ ਚਾਹੁੰਦਾ ਵੀ ਉੱਥੋਂ ਆਪਾਂ ਆਏ ਹੈਗੇ ਹਾਂ ਵੀ ਜੇ ਤਾਂ ਕੋਈ ਅੰਧ ਵਿਸ਼ਵਾਸ ਦੀ ਗੱਲ ਕਰਦਾ ਫਿਰ ਤਾਂ ਕਿਸੇ ਨੂੰ ਕੋਈ ਨਹੀਂ ਕਹਿੰਦਾ ਕੁਛ ਵੀ ਜੇ ਤੁਸੀਂ ਕੋਈ ਚਿਰਾਗ ਕਰਨਾ ਕੁਛ ਕਰਨਾ ਮੜੀਆਂ ਪੂਜਣੀਆਂ ਫਿਰ ਨਹੀਂ ਕੁਛ ਕਹਿੰਦਾ ਕੋਈ। ਪਰ ਜੇ ਤੁਸੀਂ ਕੋਈ ਅਵੇਕਨਿੰਗ ਦੀ ਗੱਲ ਕਰਨੀ, ਉਹ ਜਿਹੜੀ ਆਪਣੇ ਹੈ ਨਾ ਗੱਲ ਜ਼ਿਕਰ ਕੀਤੀ ਆ ਵੀ ਡਾਕਟਰ ਅੰਬੇਡਕਰ ਬਾਰੇ ਪਹਿਲਾਂ ਲੋਕਾਂ ਨੂੰ ਬਹੁਤ ਘੱਟ ਪਤਾ ਸੀ। ਬਿਲਕੁਲ, ਪੰਜਾਬ 'ਚ ਬਿਲਕੁਲ ਘੱਟ ਸੀ। ਉਹ ਫਿਰ ਇੱਦਾਂ ਸੀ ਵੀ ਉਹ ਸੀਮਤ ਲੋਕਾਂ ਨੂੰ ਪਤਾ ਸੀ। ਫਿਰ ਇੱਕ ਇੱਦਾਂ ਦੀ ਗੱਲ ਹੁੰਦੀ ਆ ਵੀ ਜੇ ਕੋਈ ਫੰਕਸ਼ਨ ਕਰਦੇ ਆ ਉਹ ਕਲਾਕਾਰ ਨੂੰ ਸੱਦ ਲੈਂਦੇ ਆ, ਠੀਕ ਆ, ਫਿਰ ਕਈ ਜਗ੍ਹਾ ਤਾਂ ਸ਼ਰਾਬ ਹੀ ਲੱਗ ਪੈਂਦੇ ਪੀ। ਪਰ ਜੇ ਤੁਸੀਂ ਕੋਲ ਲੋਕਾਂ ਨੂੰ ਐਜੂਕੇਟ ਕਰਨ ਦੀ ਗੱਲ ਕਰਨੀ ਆ, ਸੈਲਫ ਰਿਸਪੈਕਟ ਦੀ ਗੱਲ ਕਰਨੀ ਆ, ਉਹ ਫਿਰ ਕਈ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਠੀਕ ਆ ਠੀਕ ਆ ਜੀ। ਉਹ ਫਿਰ ਜਿਹੜੀ ਬੈਲਗੇ ਦੀ ਤੁਸੀਂ ਗੱਲ ਕਰਦੇ ਹੋ, 1980 ਦੇ ਵਿੱਚ ਉੱਥੇ ਡਾਕਟਰ ਅੰਬੇਡਕਰ ਦਾ ਜਨਮ ਦਿਨ ਮਨਾਇਆ ਜਾ ਰਿਹਾ ਸੀ। ਅੱਛਾ ਜੀ, ਹਾਂਜੀ। ਬੈਲਗਾ ਕਾਫੀ ਵੱਡਾ ਪਿੰਡ ਆ, ਬਹੁਤ ਵੱਡਾ ਪਿੰਡ, ਮੇਰੇ ਨਾਨਕੇ ਆ ਜੀ। ਮੈਂ ਤਾਂ ਉੱਥੇ ਜਾਣੀ ਦੇਖਿਆ, ਉਹ ਤਾਂ ਬਹੁਤ ਚੰਗਾ ਕਸਬਾ ਹੈ। ਹੁਣ ਤੁਸੀਂ ਦੇਖੋ ਵੀ ਉੱਥੇ ਹੋਰ ਵੀ ਤਿਉਹਾਰ ਮਨਾਏ ਹੁੰਦੇ ਸੀ ਤਾਂ ਉਹ ਜਦ ਵੀ ਨਹੀਂ ਪਬਲਿਸਿਟੀ ਕੀਤੀ ਉਹ ਸੰਸਥਾ ਨੇ, ਤਾਂ ਉੱਥੇ ਲੋਕ ਆ ਗਏ, ਕਲਾਕਾਰ ਆ ਗਏ। ਉਹ ਜਦ ਬਾਬਾ ਸਾਹਿਬ ਦੀ ਗੱਲ ਉਹ ਨਹੀਂ ਕੀਤੀ ਵੀ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਹੋਣੇ ਚਾਹੀਦੇ ਆ, ਵੀ ਜਿਹੜੀ ਸੈਲਫ ਰਿਸਪੈਕਟ ਹੋਣੀ ਚਾਹੀਦੀ ਹੈ। ਹਾਂਜੀ ਹਾਂਜੀ। ਉਹ ਜਿਹੜੇ ਲੜਕੇ ਸੀ ਜਿਹੜੇ ਜ਼ਿਮੀਂਦਾਰਾਂ ਦੇ, ਉਹ ਕਹਿੰਦੇ ਵੀ ਆਹ ਗੱਲਾਂ ਨਾ ਕਰੋ। ਅੱਛਾ, ਇਹ ਤਾਂ ਬਹੁਤ ਮਾੜੀ ਗੱਲ ਹੈ। ਅੱਛਾ,
ਵੀ ਉਹ ਗੱਲ ਕਿ ਉਹਨੇ ਕਿਹਾ ਵੀ ਦੇਖੋ ਅਸੀਂ ਤਾਂ ਜੋ ਡਾਕਟਰ ਅੰਬੇਦਕਰ ਨੇ ਕਿਹਾ ਵੀ ਉਹ ਕਰਨਾ, ਉਹਨੇ ਜੀ ਉਹਨਾਂ ਤੇ ਹਮਲਾ ਕੀਤਾ। ਕਾਸ਼ ਅੱਛਾ, ਉਹ ਜਾਣੀ ਇੱਕ ਲੜਕੇ ਦੀ ਉੱਥੇ ਹੀ ਮੌਤ ਹੋ ਗਈ। ਓ ਮਾਈ ਡੀਅਰ। ਅੱਛਾ, ਉਹ ਤੁਸੀਂ ਦੇਖੋ ਫਿਰ ਜਦ ਮੌਤ ਹੋ ਗਈ ਤਾਂ ਪੁਲਿਸ ਵੀ ਆਉਣੀ ਸੀ, ਪਰ ਉਹਨਾਂ ਕੋਲ ਪੈਸੇ ਸੀ, ਉਹ ਕੁਛ ਨਹੀਂ ਹੋਇਆ। ਪਰ ਬੜੀ ਤਾਂ ਗੱਲ ਆ ਵੀ ਉਹ ਬੈਲਗੇ ਜਿਹੜਾ ਉੱਥੇ ਦਾ ਉਦੋਂ ਐਮ ਪੀ ਸੀ, ਉਹ ਵੀ ਉਹਨੇ ਉਹਨਾਂ ਦਾ ਸਾਥ ਦਿੱਤਾ। ਓ ਡੀਅਰ ਡੀਅਰ। ਉਹ ਜਿਹੜਾ ਐਮ ਐਲ ਏ ਸੀ ਵੀ ਜਾਣੀ ਉਹਨੇ ਕਿਹਾ ਵੀ ਉਹ ਜਿਹੜੇ ਤਕੜੇ ਬੰਦੇ ਆ ਉਹਨਾਂ ਕੋਲ ਤਾਂ ਪੈਸੇ ਆ। ਉਹ ਜਿਹੜਾ ਕਾਮਰੇਡ ਸੁਰਜੀਤ ਦਾ ਚੱਕਰ ਸੀ ਉਹ ਕੀ ਸੀ? ਨਹੀਂ ਨਹੀਂ ਉਹ ਇੱਦਾਂ ਸੀ ਵੀ ਉਹ ਜਿਹੜੇ ਬੰਦੇ ਸੀਗੇ ਨਾ, ਜਿਹੜੀ ਹੁਣ ਤੁਹਾਨੂੰ ਪਤਾ ਇਹ ਵੀ ਬੜੇ ਦੁੱਖ ਦੀ ਗੱਲ ਆ ਵੀ ਉਹ ਜਿਹੜਾ ਮਤਲਬ ਉਸ ਵੇਲੇ ਪੰਜਾਬ ਦੇ ਵਿੱਚ ਪਹਿਲਾਂ ਤਾਂ ਇਕੱਲੀ ਸੀ ਪੀ ਆਈ ਹੁੰਦੀ ਸੀ। ਠੀਕ ਆ ਠੀਕ ਆ। ਫਿਰ ਉਹ ਜਾਂ ਫੁੱਟ ਪੈ ਗਏ ਸੀ ਪੀ ਆਈ ਐਮ ਬਣ ਗਏ। ਹਾਂਜੀ ਹਾਂਜੀ। ਫਿਰ ਉਹ ਜਿਹੜੇ ਬੰਦੇ ਹੈ ਨਾ, ਜਦ ਫਿਰ ਪੁਲਿਸ ਨੇ ਉਹਨਾਂ ਨੂੰ ਫੜ ਲਿਆ ਮੁੰਡਿਆਂ ਨੂੰ, ਤਾਂ ਉਹ ਸੀ ਪੀ ਐਮ ਦੇ ਮੈਂਬਰ ਸੀ। ਤਾਂ ਉਹ ਫਿਰ ਜਾਣੀ ਜਦ ਫੜਿਆ ਤਾਂ ਉਹਨੇ ਕਿਹਾ ਵੀ ਨਹੀਂ ਨਹੀਂ ਇਹ ਤਾਂ ਪਤਾ ਕੋਈ ਸਬੂਤ ਹੀ ਨਹੀਂ ਹੈਗਾ। ਅੱਛਾ, ਵੀ ਬਹੁਤ ਇਕੱਠੇ ਹੋਏ ਸੀ ਪਰ ਉਹ ਕੇਸ ਚੱਲਿਆ ਜਾਣੀ। ਹੁਣ ਉੱਥੇ ਜੇ ਕਿਸੇ ਕੋਲ ਪੈਸਾ ਨਹੀਂ ਤਾਂ ਕੁਛ ਵੀ ਨਹੀਂ ਹੁੰਦਾ। ਮਾਸਟਰ ਭਗਤ ਰਾਮ ਜਿਹੜਾ ਐਮ ਪੀ ਸੀ ਉਹ ਜਾਣੀ 1977 ਚ ਬਣਿਆ ਸੀਗਾ, ਤਾਂ ਉਹਨੂੰ ਜਾਣੀ ਉਹਨੇ ਆਪਣੇ ਵੱਲ ਕਰ ਲਿਆ ਵੀ ਤੂੰ, ਹਾਲਾਂਕਿ ਦੇਖੋ ਰਿਜ਼ਰਵ ਸੀਟ ਤੇ ਉਹ ਐਮ ਪੀ ਬਣਿਆ ਸੀ, ਉਹਨੂੰ ਤਾਂ ਉਹਨਾਂ ਨੂੰ ਸਜ਼ਾ ਦਵਾਉਣੀ ਚਾਹੀਦੀ ਸੀ। ਬਿਲਕੁਲ ਬਿਲਕੁਲ ਬਿਲਕੁਲ। ਪਰ ਉਹ ਨਹੀਂ, ਉਹ ਕੁਛ ਨਹੀਂ ਹੋਇਆ। ਬਸ ਮੈਂ ਖੁਦ ਜਾਣੀ ਹੈ ਨਾ ਪੈਸੇ ਇੱਥੋਂ ਇਕੱਠੇ ਕਰਕੇ, ਉਹ ਜਿਹੜਾ ਬੰਦਾ ਮਰਿਆ ਉਹਨਾਂ ਗਿੰਦੋ ਰਾਮ ਸੀ, ਹਾਂਜੀ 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 ਹਾਂਜੀ, ਉਹਦੀ ਵਾਈਫ ਨੂੰ ਮੈਂ ਪੈਸੇ ਭੇਜੇ। ਚੌਹਾਨ ਸਾਹਿਬ ਬਹੁਤ ਮਿਹਰਬਾਨੀ, ਦੇਖੋ ਕਿੰਨੀ ਮਾੜੀ ਗੱਲ ਹੈ। ਚੌਹਾਨ ਸਾਹਿਬ ਬਹੁਤ ਮਿਹਰਬਾਨੀ, ਥੈਂਕ ਯੂ ਤੁਹਾਡਾ ਜੀ, ਬਹੁਤ ਬਹੁਤ ਮਿਹਰਬਾਨੀ। ਓਕੇ ਜੀ, ਹੈਵ ਅ ਗੁੱਡ ਡੇ। ਇਹ ਤਾਂ ਸੀ ਜੀ ਫਕੀਰ ਚੰਦ ਚੌਹਾਨ ਹੋਣੀ। ਤੁਸੀਂ ਵੀ ਜਿਹੜਾ ਟੈਲੀਫੋਨ ਕਾਲ ਕਰਕੇ ਜਿਹੜਾ ਸਾਨੂੰ ਆਪਣਾ ਜਿਹੜਾ ਵਿਚਾਰ ਆਪਣੇ ਵਿਚਾਰ ਹੈਗੇ ਸਾਨੂੰ ਸਾਂਝੇ ਕਰ ਸਕਦੇ, ਸੰਵਾਦ ਵਿੱਚ ਆ ਸਕਦੇ ਹਾਂ, ਕਿਉਂਕਿ ਇਹ ਜਿਹੜੀ ਗੱਲ ਦਿਮਾਗ ਦੀ ਸਫਾਈ ਦੀ ਹੈ, ਇਹ ਮੈਂ ਸਮਝਦਾ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਘਰ ਦੀ ਸਫਾਈ ਤਾਂ ਅਸੀਂ ਕਰਦੇ ਹੈਗੇ ਹਾਂ, ਆਪਣੀ ਸਿਹਤ ਦਾ ਵੀ ਖਿਆਲ ਰੱਖਦੇ, ਜਿੱਦਾਂ ਅੱਜ ਕਹਿੰਦੇ ਨੇ ਧੰਨ ਤਿੰਨੇ ਤਿੰਨੇ ਸਹੀ ਹੈ ਯਾਨੀ ਕਿ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ? ਵੈਲਕਮ ਹੈ ਜੀ। ਹੈਲੋ, ਹਾਂਜੀ ਹਾਂਜੀ, ਹੈਲੋ ਜੀ, ਕੌਣ ਜੀ, ਕਿੱਥੋਂ ਬੋਲਦੇ ਆ ਜੀ? ਹਾਂਜੀ, ਮੈਂ ਇੰਦੂ ਵਾਲਾ ਪ੍ਰਕਾਸ਼ ਬੋਲ ਰਹੀ ਹਾਂ ਜੀ, ਬਹੁਤਪੁਰ ਤੋਂ। ਇੰਦੂ ਭੈਣ ਜੀ, ਬਹੁਤ ਬਹੁਤ ਤੁਹਾਡਾ ਵੈਲਕਮ, ਕੀ ਕਹਿਣਾ ਚਾਹੋਗੇ? ਹਾਂਜੀ, ਤੁਹਾਡਾ ਅੱਜ ਮੈਂ ਪ੍ਰੋਗਰਾਮ ਸੁਣ ਰਹੀ ਹਾਂ। ਹਾਂਜੀ, ਤੇ ਬਹੁਤ ਹੀ ਅੱਛਾ ਇੱਕ ਤੁਸੀਂ ਲੇਖ ਪੜਿਆ ਸਫਾਈ ਤੇ ਜਾਂ ਮਨ ਦਿਮਾਗ ਦੀ ਸਫਾਈ ਤੇ, ਥੈਂਕ ਯੂ। ਸੁਣ ਕੇ ਤੁਸੀਂ ਤਾਂ ਸਾਰੀ ਦ੍ਰਿਸ਼ਟੀ ਹੀ ਬਦਲ ਦਿੱਤੀ ਜੀ ਦੀਵਾਲੀ ਦੀ ਸਫਾਈ ਦੀ। ਅੱਛਾ ਜੀ, ਹਾਂ, ਬਹੁਤ ਅੱਛਾ ਲੱਗਾ। ਹਾਂਜੀ, ਤੇ ਬਸ ਇਹੀ ਕਹਿਣਾ ਚਾਹਾਂਗੀ ਵੀ ਕੀਤਾ ਤਾਂ ਮੈਂ ਪਹਿਲੀ ਵਾਰੀ ਆ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਥੈਂਕ ਯੂ। ਅਜੇ ਸੁਣ ਕੇ ਇੰਨਾ ਅੱਛਾ ਲੱਗਾ, ਜਿਹੜੇ ਪਹਿਲੇ ਵੀ ਭਾਈ ਸਾਹਿਬ ਬੋਲ ਕੇ ਗਏ ਸਾਰੇ, ਉਹਨਾਂ ਦੇ ਵਿਚਾਰ ਬਹੁਤ ਅੱਛੇ ਲੱਗੇ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਸ ਤਰ੍ਹਾਂ ਸਫਾਈ ਤੇ ਤੁਸੀਂ ਕਿਹਾ ਆ, ਜਿੰਨੀਆਂ ਵੀ ਗੱਲਾਂ ਕੀਤੀਆਂ ਨੇ 100% ਬਹੁਤ ਅੱਛੀਆਂ ਕੀਤੀਆਂ ਨੇ ਜੀ, ਥੈਂਕ ਯੂ। ਤੁਸੀਂ ਯਕੀਨ ਮੰਨਿਓ, ਇੰਡੀਆ ਤੇ ਬਚਪਨ ਯਾਦ ਕਰਾ ਦਿੱਤਾ। ਇੱਕ ਇੱਕ ਸਪਤਾਹ ਪਹਿਲਾਂ ਹੀ ਜਾਂ ਦੋ ਦੋ ਸਪਤਾਹ ਪਹਿਲਾਂ ਹੀ ਆਪਣੇ ਦੀਵਾਲੀ ਤੇ ਸਫਾਈਆਂ ਕਰਦੇ ਹੁੰਦੇ ਸੀ, ਪਰ ਉਹਦੇ ਬਿਹਾਈਂਡ ਲੌਜਿਕ ਤਾਂ ਕੁਛ ਹੋਰ ਹੁੰਦਾ ਸੀ। ਬਿਲਕੁਲ ਬਿਲਕੁਲ, ਆਪਾਂ ਨੂੰ ਬਹਾਨਾ ਇਹ ਹੋ ਜਾਂਦਾ ਸੀ ਵੀ ਅਸੀਂ ਹੈ ਨਾ ਦੀਵਾਲੀ ਤੇ ਕਰ ਰਹੇ ਹਾਂ, ਘਰ ਦੀ ਸਫਾਈ ਤਾਂ ਕਹਿੰਦੇ ਹੁੰਦੇ ਸਾਰਾ ਸਾਲ ਹੋਣੀ ਚਾਹੀਦੀ ਹੈ ਜੀ। ਹਾਂਜੀ ਹਾਂਜੀ, ਉਹਦੇ ਨਾਲ ਜੇ ਇਹ ਸਫਾਈ ਦੇ ਨਾਲ ਨਾਲ ਜੇ ਦਿਮਾਗ ਦੀ ਸਫਾਈ ਹੋ ਜਾਏ ਤਾਂ ਫਿਰ ਕਹਿਣਾ ਹੀ ਕਿਹਾ ਜੀ, ਹੈ ਨਾ। ਇਹ ਮੇਨ ਜਿਹੜਾ ਤੁਸੀਂ ਆ ਮੁੱਦਾ ਅੱਜ ਕੱਢਿਆ ਨਾ, ਇਹ ਮੈਨੂੰ ਸੁਣ ਕੇ ਬੜਾ ਅੱਛਾ ਲੱਗਾ, ਕਿਉਂਕਿ ਕਦੀ ਕਦੀ ਇਸ ਲੌਜਿਕ ਵੱਲ ਵੀ ਜਾਣਾ ਚਾਹੀਦਾ ਹੈ। ਸਫਾਈਆਂ ਤਾਂ ਬਹੁਤ ਅਸੀਂ ਕਰਦੇ ਦੇਖੇ ਸੁਣਦੇ ਦੇਖੇ, ਪਰ ਜੇ ਤੁਹਾਡਾ ਮਨ ਜਾਂ ਦਿਮਾਗ ਕਲੀਅਰ ਨਹੀਂ ਨਾ, ਦੂਸਰੀਆਂ ਸਫਾਈਆਂ ਕਰਨ ਦਾ ਕੋਈ ਫਾਇਦਾ ਨਹੀਂ। ਤੇ ਜਿੰਨਾ ਵੀ ਹੈ ਆਪਣੇ ਜਿਹੜੇ ਵੀ ਤਿਉਹਾਰ ਆ, ਠੀਕ ਹੈ, ਉਹਨਾਂ ਦੇ ਬਿਹਾਈਂਡ ਲੌਜਿਕ ਬਹੁਤ ਸੋਹਣੇ ਸੀ, ਪਰ ਅਸੀਂ ਲੌਜਿਕ ਨੂੰ ਨਹੀਂ ਅਪਣਾਇਆ, ਅਸੀਂ ਲਕੀਰ ਦੇ ਫਕੀਰ ਬਣ ਕੇ ਰਹਿ ਗਏ ਜੀ। ਹਾਂਜੀ ਹਾਂਜੀ ਹਾਂਜੀ। ਤੇ ਉਹ ਜਿਸ ਤਰ੍ਹਾਂ ਵੀ ਹੈਗਾ, ਜਿੰਨੇ ਵੀ ਤਿਉਹਾਰ ਆਪਣੇ ਉਹਨਾਂ ਦੀ, ਤੁਸੀਂ ਅੱਜ ਤੱਕ ਸਫਾਈ ਤੇ ਜੋ ਕਿਹਾ ਨਾ, ਇਹ ਜਿਹੜੀ ਤੁਹਾਡੀ ਸੋਚ ਆ, ਇਹਨਾਂ ਨੂੰ ਮੈਂ ਸਲਾਮ ਕਰਦੀ ਹਾਂ। ਤੇ ਇਹੋ ਹੀ ਆ ਕਿ ਜਿੰਨਾ ਵੀ ਆਪਣੇ ਮਨ ਦੀ ਸਫਾਈ, ਆਪਣੇ ਬ੍ਰੇਨ ਨੂੰ ਸਾਫ਼ ਸੁਥਰਾ ਰੱਖੋ, ਵੈਰ ਦਵੇਸ਼ ਜਾਤ ਪਾਤ ਊਂਚ ਨੀਚ ਨੂੰ ਛੱਡ ਕੇ ਤਾਂ ਦੇਖੋ ਇੱਕ ਵਾਰੀ। ਇਹ ਪਰ ਭੈਣ ਜੀ, ਗੱਲਾਂ ਅਸੀਂ ਬੜੀਆਂ ਕਰਦੇ ਪਰ ਪ੍ਰੈਕਟਿਸ ਵਿੱਚ ਕੁਛ ਨਹੀਂ ਕਰਦੇ। ਇਹੀ ਤਾਂ ਕਹਿਣ ਦੀ ਗੱਲ ਆ, ਜੇ ਪ੍ਰੈਕਟੀਕਲ ਜਿੰਨੇ ਵੀ ਜੇ ਕਾਲਰ ਆਉਂਦੇ ਆ ਜਾਂ ਜਿਹੜੇ ਸੁਣ ਰਹੇ ਆ, ਉਹਨਾਂ ਦੇ ਕਿਤੇ ਤਾਂ ਚਲੋ ਕੀ ਕਹਿੰਦੇ ਹੁੰਦੇ, ਕੰਨਾਂ ਤੇ ਜੂੰ ਰਹਿੰਗੇਗੀ ਨਾ, ਕਦੀ ਤਾਂ ਅਸਰ ਹੋਏਗਾ। ਕਹਿੰਦੇ ਹੁੰਦੇ ਆ ਵੀ ਜਦੋਂ ਆਪਣੇ ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀ ਖੂਹਾਂ 'ਚੋਂ ਪਾਣੀ ਨਿਕਲਦਾ ਸੀ ਰੱਸੀਆਂ ਦੇ ਨਾਲ, ਉੱਥੇ ਕਹਿੰਦੇ ਪੱਥਰਾਂ 'ਤੇ ਪੈ ਜਾਂਦੀ ਹੈ, ਇਹ ਤਾਂ ਇਨਸਾਨ ਆ। ਬਿਲਕੁਲ ਬਿਲਕੁਲ। ਜਾਂ ਫਿਰ ਇਨਸਾਨ ਏਦਾਂ ਦੇ ਇੱਕ ਕੰਨ ਸੁਣਦੇ ਦੂਸਰੇ 'ਚੋਂ ਕੱਢ ਦਿੰਦੇ ਹੋਣਗੇ, ਹੈ ਨਾ, ਕੁਛ ਤਾਂ ਹੈ ਨਾ ਆਪਣੇ। ਬਿਲਕੁਲ ਬਿਲਕੁਲ ਬਿਲਕੁਲ। ਇਸ ਕਰਕੇ ਆ ਜੇ ਏਦਾਂ ਦੇ ਤੁਹਾਡੀ ਸੋਚ ਵਾਲੇ ਬੰਦੇ ਆਪਣੇ ਆਉਣਗੇ,
ਜਾਂ ਇੱਦਾਂ ਦੀ ਸੋਚ ਤੁਸੀਂ ਲੈ ਕੇ ਆਓਗੇ? ਕਹਿੰਦੇ ਹੁੰਦੇ ਸੋਚ ਬਦਲੋ ਤੇ ਜਿੱਦਾਂ ਆਪਣੀ ਦ੍ਰਿਸ਼ਟੀ ਬਦਲੋ, ਸ੍ਰਿਸ਼ਟੀ ਆਪਣੇ ਆਪ ਬਦਲ ਜਾਏਗੀ। ਬਿਲਕੁਲ ਬਿਲਕੁਲ। ਜੇ ਕੋਈ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਕਰਦਾ ਵੀ ਆ, ਮਤਲਬ ਹੈ ਨਾ ਕੋਈ ਬਿਹੇਵੀਅਰ, ਉਹਨੂੰ ਤੁਸੀਂ ਡੱਟ ਕੇ ਉਹਦਾ ਉਹਨੂੰ ਸਮਝਾਉਣ ਦੀ ਕੋਸ਼ਿਸ਼ ਦੀ ਬਜਾਏ, ਕਿਉਂਕਿ ਲੱਤਾਂ ਦੇ ਭੂਤ ਕਹਿੰਦੇ ਨੇ ਹੁਣ ਬਾਤੋਂ ਕੇ ਭੂਤ ਲਾਤੇ ਸੀ ਮਨ। ਠੀਕ ਹੈ, ਓਕੇ ਭੈਣ ਜੀ, ਬਹੁਤ ਮਿਹਰਬਾਨੀ। ਹਾਂਜੀ, ਥੈਂਕ ਯੂ ਵੈਰੀ ਮਚ ਜੀ ਸਮੇਂ ਦੇਣ ਦਾ, ਬਹੁਤ ਮਿਹਰਬਾਨੀ। ਇਹ ਤਾਂ ਸੀ ਜੀ ਭੈਣ ਜੀ ਇੰਦੂ ਬਾਲਾ ਜੀ, ਇਹ ਮੈਨੂੰ ਮੈਂ ਦੇ ਲਿਆ ਵੀ ਫਿਰ ਵੀ ਸਾਡੇ ਵਿੱਚ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਆ ਕਰਨਗੇ। ਬਹੁਤ ਬਹੁਤ ਵੈਲਕਮ ਇਹਨਾਂ ਦਾ, ਅਤੇ ਤੁਸੀਂ ਵੀ ਜਿਹੜਾ ਹੈਗਾ ਟੈਲੀਫੋਨ ਕਾਲ ਕਰਕੇ ਸਾਨੂੰ ਆਪਣੇ ਵਿਚਾਰ ਸਾਂਝੇ ਕਰ ਸਕਦੇ ਹਾਂ, ਕਿਉਂਕਿ ਇਸ ਲਈ ਗੱਲ ਤਾਂ ਇਹ ਲੈ ਵੀ ਜਿਹੜੀਆਂ ਸਾਡੇ ਮਨਾਂ ਵਿੱਚ ਕੜਤਨਾ ਜ਼ਹਿਰਾਂ ਨਫ਼ਰਤਾਵਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਸਫਾਈ ਯਾਨੀ ਕਿ ਉਹਨਾਂ ਦੀ ਕਰਨ ਵਾਲੀ ਗੱਲ ਹੈਗੀ ਆ। ਘਰ ਦੀ ਸਫਾਈ ਤਾਂ ਅਸੀਂ ਰੋਜ਼ ਹੀ ਕਰਦੇ ਹਾਂ, ਪਰ ਮੈਂ ਸਮਝਿਆ ਵੀ ਯਾਨੀ ਕਿ ਜੇ ਕਿਤੇ ਉਹਦੇ ਦਿਮਾਗ ਵਿੱਚ ਜਿਹੜੀ ਸਾਡੇ ਜਿਹੇ ਗੰਢਾਂ ਪਈਆਂ ਹੈਗੀਆਂ, ਜਿਹੜੇ ਅਸੀਂ ਵਿਤਕਰੇ ਭਰੇ ਹੈਗੇ ਆ, ਜੇ ਕਿਤੇ ਇਹਨਾਂ ਦੀ ਸਫਾਈ ਹੋਵੇ ਤਾਂ ਮੈਂ ਸਮਝਿਆ ਵੀ ਇਹ ਸਵਰਗ ਨਹੀਂ ਤਾਂ ਹੋਰ ਦੁਨੀਆ ਯਾਨੀ ਕਿ ਬਣ ਸਕਦੀ ਹੈ। ਅਤੇ ਉਹਦੇ ਲਈ ਸਾਨੂੰ ਆਪ ਹੀ ਤਰੱਦਦ, ਆਪ ਹੀ ਸਾਨੂੰ ਉਹਦੇ ਲਈ ਕੋਸ਼ਿਸ਼ ਕਰਨੀ ਪੈਂਦੀ ਹੈ, ਅਤੇ ਸਾਨੂੰ ਕੋਸ਼ਿਸ਼ ਯਾਨੀ ਕਿ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਜਿਹੜੇ ਇਹ ਤਿਉਹਾਰ ਆਉਂਦੇ ਹੈਗੇ ਆ ਉਹਨਾਂ ਦੀ ਪਿੱਛੇ ਬੈਕਗਰਾਊਂਡ ਕੀ ਹੈ, ਮੈਂ ਉਹਦੇ ਵਿੱਚ ਤਾਂ ਨਹੀਂ ਮਚਾਉਣਾ ਚਾਹੁੰਦਾ। ਹੈਲੋ ਜੀ, ਕੌਣ ਤੇ ਜੀ, ਕਿੱਥੇ ਬੋਲਦੇ? ਵੈਲਕਮ ਹੈ ਜੀ। ਹੈਲੋ ਜੀ, ਕੌਣ ਤੇ ਜੀ, ਕਿੱਥੇ ਬੋਲਦੇ ਆ ਜੀ? ਵੈਲਕਮ। ਹੈਲੋ ਹੈਲੋ ਜੀ, ਹਾਂਜੀ ਹਾਂਜੀ, ਕਰੋ ਗੱਲ ਜੀ। ਜੀ ਜਗਦੀਸ਼ ਸਿੰਘ ਬੋਲਦਾ ਜੀ, ਗਲਾਸਗੋ ਤੋਂ। ਹਾਂਜੀ ਜਗਦੀਸ਼ ਜੀ, ਕੀ ਕਹਿਣਾ ਚਾਹੋਗੇ ਆਪਣੇ ਅੱਜ ਦਿਮਾਗ ਦੀ ਸਫਾਈ ਕਰ ਰਹੇ ਹਾਂ? ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਦੀਪਾਵਲੀ ਜਾਂ ਦੀਵਾਲੀ ਸਭ ਲੋਕ ਮਨਾ ਰਹੇ ਹੈ, ਹਾਂਜੀ, ਉਹਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਅੱਜ ਦੇ ਦਿਨ ਰਾਜਾ ਰਾਮ ਚੰਦਰ ਜੀ ਬਨਵਾਸ ਤੋਂ ਵਾਪਸ ਆਏ, ਧਾਰਮਿਕ ਪੱਖ ਇਹ ਆ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਚੋਂ 52 ਰਾਜਿਆਂ ਨੂੰ ਜੇਲ੍ਹ ਚੋਂ ਰਿਹਾਈ ਕਰਵਾਈ। ਇਹਦੇ ਵਿੱਚ ਕੋਈ ਭਰਮ ਔਰ ਵਹਿਮ ਵਾਲੀ ਗੱਲ ਨਹੀਂ ਹੈਗੀ, ਇਹ ਜਿਹੜੀਆਂ ਦੋ ਚੀਜ਼ਾਂ ਹੈਗੀਆਂ ਇਹਨੂੰ ਅਗਰ ਤੁਸੀਂ ਧਾਰਮਿਕ ਪੱਖ ਨਾਲ ਮਨਾਓ ਤਾਂ ਆਪਣੇ ਆਪਣੇ ਢੰਗ ਨਾਲ ਸਭ ਕੁਛ ਚੰਗਾ ਕਰਦੇ ਆ। ਲੇਕਿਨ ਹੁੰਦਾ ਕੀ ਹੈ, ਜਿਵੇਂ ਅੱਗੇ ਵੀ ਤੁਸੀਂ ਆਪਣੇ ਬਹੁਤ ਵਿਆਖਿਆ ਨਾਲ ਦੱਸਿਆ, ਚੰਗਾ ਪੱਖ ਇਹ ਹੈ, ਚਲੋ ਇਸ ਬਹਾਨੇ ਘਰ ਦੀ ਸਫਾਈ ਹੋ ਜਾਂਦੀ ਹੈ, ਇਕਾਨਮੀ ਦਾ ਵਿਕਾਸ ਹੁੰਦਾ, ਕੋਈ ਚੀਜ਼ਾਂ ਖਰੀਦਦੇ ਆ, ਕਲਾਉਣੇ ਇੱਕ ਦੂਜੇ ਵਾਸਤੇ ਗਿਫਟ ਦਿੰਦੇ ਆ, ਔਰ ਮਿਲਣ ਵਰਤਨ ਵੱਧਦਾ, ਔਰ ਬੱਚਿਆਂ ਦੀ ਖੁਸ਼ੀ ਹੁੰਦੀ ਹੈ ਕਿ ਅੱਜ ਦੀਵਾਲੀ ਹੈ, ਚਲੋ ਨਵੇਂ ਕੱਪੜੇ ਮਿਲਣਗੇ। ਮਾੜਾ ਪੱਖ ਇਹ ਹੈ ਕਿ ਪੋਲਿਊਸ਼ਨ ਜਿਹੜਾ, ਜਿਸ ਵੇਲੇ ਪਟਾਕੇ ਚਲਾਉਂਦੇ ਆ ਨਾ, ਉਹਦੇ ਨਾਲ ਪੋਲਿਊਸ਼ਨ ਵੱਧਦਾ ਹੈ ਔਰ ਐਕਸੀਡੈਂਟ ਹੁੰਦੇ ਆ। ਕੋਈ ਹਸਪਤਾਲਾਂ 'ਚ ਲੋਕ ਜਾ ਡਿੱਗਦੇ ਆ ਕਿਉਂਕਿ ਪਟਾਕੇ ਚਲਾਉਣ ਲੱਗੇ, ਕੋਈ ਸੇਫਟੀ ਮੈਜਰ ਨਹੀਂ ਹੁੰਦਾ, ਕੋਈ ਕੰਟਰੋਲ ਨਹੀਂ ਹੁੰਦਾ, ਜਿਹਦਾ ਜੀ ਕਰਦਾ ਉਹ ਜਿੱਥੇ ਮਰਜ਼ੀ ਕੋਈ ਉਹ ਪਟਾਕਾ ਛੱਡ ਦਿੰਦਾ, ਅਨਾਰ ਛੱਡ ਦਿੰਦਾ ਜਾਂ ਬੰਬ ਬੁਲਾ ਦਿੰਦੇ ਆ ਜਾਂ ਉੱਤੇ ਨੂੰ ਰੋਕਟ ਛੱਡ ਦਿੰਦੇ ਆ। ਅੱਡੀਆਂ ਉੱਚੀਆਂ ਚੱਕ ਕੇ ਲੋਕ ਖਰਚਾ ਕਰਦੇ ਆ ਔਰ ਮਠਿਆਈਆਂ ਵੰਡਦੇ ਆ, ਜਿਹਦੇ ਨਾਲ ਕਿ ਸਿਹਤਾਂ ਖਰਾਬ ਹੁੰਦੀਆਂ, ਔਰ ਪਟਾਕੇ ਚਲਾਉਂਦੇ ਆ, ਔਰ ਲਕਸ਼ਮੀ ਪੂਜਾ ਵਿੱਚ ਜੂਏ ਦਾ ਇਸਤੇਮਾਲ ਵੀ ਹੋ ਜਾਂਦਾ। ਬਿਲਕੁਲ, ਕਹਿੰਦੇ ਵੀ ਜਿਹੜਾ ਬੰਦਾ ਅੱਜ ਦੇ ਦਿਨ ਜੂਆ ਨਾ ਖੇਲੇ ਉਹ ਅਗਲੇ ਜਨਮ ਦੇ ਵਿੱਚ ਗਧਾ ਬਣੂਗਾ। ਪਰ ਉਹ ਪਹਿਲੇ ਗਧੇ ਜਾਨੀ ਕਿ ਜਿਹੜੇ ਜੂਆ ਖੇਲਦੇ ਹੀ ਆ। ਅੱਛਾ, ਤੇ ਅਗਲੀ ਗੱਲ ਇਹ ਹੈ ਕਿ ਲਕਸ਼ਮੀ ਪੂਜਾ ਵਿੱਚ ਜਿਹੜੇ ਬੰਦੇ ਤਖਾਣ ਹੁੰਦੇ ਆ ਉਹ ਪੇਚਕਸ ਦੀ ਪੂਜਾ ਕਰਦੇ ਆ, ਆਰੀ ਦੀ ਪੂਜਾ ਕਰਦੇ ਆ, ਜਿਹੜੇ ਦਰਜੀ ਹੁੰਦੇ ਉਹ ਕੈਂਚੀ ਔਰ ਸੂਈ ਧਾਗੇ ਦੀ ਪੂਜਾ ਕਰਦੇ ਆ। ਇਹ ਬਿਲਕੁਲ ਹੀ ਸਰਾਸਰ ਵਹਿਮ ਹੈ। ਆਖੇ ਲਕਸ਼ਮੀ ਪੂਜਾ ਹੋਊਗੀ, ਜਿਹੜੇ ਔਜ਼ਾਰ ਨਾਲ ਤੁਸੀਂ ਪੈਸੇ ਕਮਾਉਂਦੇ ਹੋ ਉਹਨਾਂ ਦੀ ਵੀ ਪੂਜਾ ਕਰੋ। ਪਰ ਇਹਨਾਂ ਆਪਣੇ ਜਗਦੀਸ਼ ਜੀ, ਇਹਨਾਂ ਸਾਰੀਆਂ ਗੱਲਾਂ ਤੋਂ ਬਿਨਾਂ ਜਿਹੜੇ ਜਿਸ ਪੱਖ ਨੂੰ ਮੈਂ ਆਪਣੇ ਲੇਖ ਵਿੱਚ ਉਭਾਰਨ ਦੀ ਕੋਸ਼ਿਸ਼ ਕੀਤੀ, ਜਾਨ ਕਿ ਜਿਹੜੀਆਂ ਸਾਡੇ ਦਿਮਾਗ ਵਿੱਚ ਜ਼ਹਿਰ ਕੜਤਨਾ ਵਿਤਕਰੇ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ? ਅਕਸਰ ਮੈਂ ਉੱਥੇ ਹੀ ਆਉਣ ਲੱਗਾ, ਜਿਹੜੀ ਸ਼ਰਾਬ ਪੀਂਦੇ ਨੇ ਉਹਨਾਂ ਦਾ ਵੀ ਕੰਮ। ਅੱਛਾ, ਹੋਣਾ ਕੀ ਚਾਹੀਦਾ? ਚਲੋ ਘਰ ਦੀ ਸਫਾਈ ਅਗਰ ਹੁੰਦੀ ਹੈ ਵਹਿਮ ਦੇ ਬਗੈਰ ਹੁੰਦੀ ਹੈ, ਫਾਲਤੂ ਚੀਜ਼ਾਂ ਕਿਸੇ ਲੋੜਵੰਦ ਨੂੰ ਦੇ ਦਿਓ ਉਹ ਵੀ ਚੰਗੀ ਚੀਜ਼ ਹੈਗੀ ਹੈ, ਔਰ ਵਧਾਈਆਂ ਜ਼ਰੂਰ ਭੇਜੋ, ਲੇਕਿਨ ਜਿਹੜਾ ਵਹਿਮ ਨਾ ਕਰੋ। ਅਗਲੀ ਗੱਲ ਇਹ ਆਉਂਦੀ ਹੈ ਕਿ ਦਿਮਾਗ ਦੀ ਸਫਾਈ, ਦਿਮਾਗ ਦੀ ਸਫਾਈ ਦੇ ਵਿੱਚ ਗੁਰਬਾਣੀ ਦੀਆਂ ਗੱਲਾਂ, ਗੱਲੀ ਅਸੀਂ ਚੰਗੀਆਂ ਬਿਲਕੁਲ, ਆਚਾਰੀ ਬੁਰੀਆਂ, ਮਨ ਕਸੂਤਾ ਕਾਲੀਆਂ ਬਾਹਰ ਚਿੱਟਵੀਆਂ। ਹਾਂਜੀ ਹਾਂਜੀ, ਮਨ ਨੂੰ ਤਾਂ ਸਾਫ਼ ਕੀਤਾ ਨਹੀਂ, ਹਿਰਦੇ ਦੀ ਸ਼ੁੱਧੀ ਨਹੀਂ ਹੋਈ, ਘਰ ਨੂੰ ਸਜਾ ਲਿਆ, ਪਟਾਕੇ ਚਲਾ ਲਏ, ਮੋਮਬੱਤੀਆਂ ਜਗਾ ਲਈਆਂ, ਦੀਵੇ ਜਗਾ ਲਏ, ਅੱਜ ਕੱਲ੍ਹ ਤਾਂ ਜਿਹੜੀਆਂ ਕ੍ਰਿਸਮਸ ਤੇ ਲਾਈਟਾਂ ਜਗਦੀਆਂ ਨੇ ਉਹ ਵੀ ਮਿਊਜ਼ੀਕਲ ਲਾਈਟਾਂ ਕ੍ਰਿਸਮਸ ਹੁੰਦੀਆਂ, ਲੇਕਿਨ ਲੜੀ ਲਾਈ ਹੁੰਦੀ ਜੀ, ਮੈਂ ਕਿਹਾ ਇਹ ਕਹਿੰਦੇ ਜੀ ਦੀਵਾਲੀ ਹੈ। ਇੱਦਾਂ ਹੀ ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਇੰਨੇ ਖਾਮ ਖਦੇ ਵਹਿਮ ਜਿਹੜੇ ਨਾ ਉਹ ਨਾ ਕਰੋ, ਬਾਲੇ ਜ਼ਰੂਰ ਮਨਾਓ, ਜਿਹੜੇ ਚੰਗੇ ਪੱਖ ਹੈ, ਜਿਸ ਤਰ੍ਹਾਂ ਕਿ ਇਕੋਨਮੀ ਦਾ ਵਿਕਾਸ ਹੁੰਦਾ ਹੈ,
ਬੱਚਿਆਂ ਦੀ ਖੁਸ਼ੀ ਹੁੰਦੀ ਹੈ ਔਰ ਘਰ ਦੀ ਸਫਾਈ ਹੋ ਜਾਂਦੀ ਹੈ, ਉਸ ਤੱਕ ਤਾਂ ਠੀਕ ਹੈ, ਲੇਕਿਨ ਜਿਹੜਾ ਮਾੜਾ ਪੱਖ ਆ ਉਹਨੂੰ ਛੱਡ ਕੇ ਬਜਾਏ ਇਹ ਸਫਾਈਆਂ ਘਰ ਦੀਆਂ ਕਰਨ ਦੇ ਨਾ, ਦਿਲ ਦੀਆਂ ਸਫਾਈਆਂ ਕਰੋ, ਹਿਰਦੇ ਸ਼ੁੱਧ ਹੋਣ, ਇੱਕ ਦੂਜੇ ਨਾਲ ਪਿਆਰ ਹੋਵੇ, ਤੇ ਉਦੋਂ ਤਾਂ ਅਸੀਂ ਜਿਹਨਾਂ ਨੂੰ ਮਿਠਾਈ ਦਾ ਡੱਬਾ ਭੇਜਿਆ ਨਾਲ ਦਿਲ 'ਚ ਕੁੜੱਤਣ ਹੈਗੀ ਹੈ ਵੀ ਜਿੱਦਣ ਮੌਕਾ ਮਿਲਿਆ ਨਾ ਮੈਂ ਇਹਦਾ ਥੱਲਾ ਲਾਉਣਾ ਫੜ ਕੇ, ਮੈਂ ਇਹਦੀ ਚੀਜ਼ ਕਰਨੀ ਆ ਜਾਂ ਮੈਂ ਇਹਦਾ ਕੋਈ ਮਾੜਾ ਰੱਬ ਨੂੰ ਕਹਾਂ ਵੀ ਇਹਦਾ ਕੁਛ ਮਾੜਾ ਕਰਦੇ, ਉਹਦਾ ਤੁਸੀਂ ਮਿਠਾਈ ਦਾ ਡੱਬਾ ਭੇਜ ਦਿਓ। ਮਨ ਤੁਹਾਡੇ ਸਾਫ ਨਹੀਂ ਹੈਗੇ, ਠੀਕ ਹੈ, ਮਨ ਦੀ ਸਫਾਈ ਕਰੋ, ਰੱਬ ਆਪਣੇ ਆਪ ਤੁਹਾਡੇ ਘਰ ਦੇ ਤੁਹਾਡੇ ਦਿਲ ਦੇ ਅੰਦਰ ਦੀਵਾਲੀ ਪੈਦਾ ਕਰੇਗਾ, ਤੁਹਾਡੇ ਦਿਲ ਦੇ ਅੰਦਰ ਲਈ ਰੋਸ਼ਨੀ ਹੈ ਨਾ ਉਹਨੂੰ ਜਗਾਓ, ਬਾਹਰ ਦੀਵੇ ਜਗਾਉਣ ਦਾ ਕੋਈ ਫਾਇਦਾ ਨਹੀਂ। ਥੈਂਕ ਯੂ ਵੈਰੀ ਮਚ, ਸਭ ਦਾ ਭਲਾ ਮੰਗਦਾ ਜਗਦੀਸ਼ ਸਿੰਘ ਹੋਣੀ ਗਲਾਸਗੋ ਤੋਂ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆਪਣੇ ਨਾਲ। ਗੱਲ ਤਾਂ ਦਿਮਾਗ ਨੂੰ ਸਾਫ਼ ਕਰਨ ਦੀ ਹੈ, ਉੱਥੇ ਦੀਵੇ ਜਗਾਉਣ ਦੀ ਜ਼ਰੂਰਤ ਹੈਗੀ ਆ, ਜਿਹੜੇ ਅਸੀਂ ਬਾਹਰ ਦੀਵੇ ਜਗਾਉਂਦੇ ਫਿਰਦੇ ਹਾਂ ਉਹਨਾਂ ਦੀਵਿਆਂ ਦਾ ਮੈਨੂੰ ਤਾਂ ਕੋਈ ਬਹੁਤਾ ਮਕਸਦ ਨਹੀਂ ਲੱਗਦਾ ਹੈਗਾ, ਸ਼ਾਇਦ ਤੁਹਾਨੂੰ ਲੱਗਦਾ ਹੋਵੇ। ਬਾਕੀ ਯਾਨੀ ਕਿ ਜਿਹੜੀਆਂ ਮਿਠਾਈਆਂ ਖਾਣੀਆਂ ਉਹਦੇ ਨਾਲ ਵੀ ਸ਼ੂਗਰ ਦੇ ਚਾਂਸਿਸ ਵੀ ਜ਼ਿਆਦਾ ਵੱਧਦੇ ਹੈ, ਜਿਹੜੇ ਅਸੀਂ ਪਟਾਕੇ ਚਲਾਉਣੇ ਹੈਗੇ ਹਾਂ ਜਾਂ। ਹੈਲੋ ਜੀ, ਹੈਲੋ ਜੀ, ਕੌਣ ਤੋਂ ਜੀ, ਕਿੱਥੋਂ ਬੋਲਦੇ, ਵੈਲਕਮ ਹੈ ਜੀ। ਹੈਲੋ ਜੀ, ਹੈਲੋ, ਹਾਂਜੀ, ਕਰੋ ਗੱਲ ਜੀ। ਹਾਂਜੀ, ਮੈਂ ਸ਼ਾਂਤੀ ਬੋਲਦੀ ਹਾਂ ਕੈਨੇਡਾ ਤੋਂ ਜੀ। ਹਾਂਜੀ ਸ਼ਾਂਤੀ ਜੀ, ਕੀ ਕਹਿਣਾ ਚਾਹੋਗੇ ਤੁਸੀਂ ਆ ਦਿਮਾਗ ਦੀ ਸਫਾਈ ਬਾਰੇ? ਕਹਿਣਾ ਚਾਹੁੰਦੀ ਆ ਵੀ ਅੱਜ ਕੱਲ ਤਾਂ ਤੂੰ ਟੁਕਮੇ ਆਹ ਵਿਸ਼ਾ ਲੈ ਕੇ ਆਉਂਦਾ ਦੀਵਾਲੀ ਦਾ। ਹਾਂਜੀ, ਕਿਤੇ ਇੰਡੀਆ ਅਸੀਂ ਛੋਟੇ ਹੁੰਦੇ ਸੀ ਕਹਿਣਾ ਕਲੀ ਵੀ ਕਰ ਲਓ, ਭਾਂਡੇ ਵੀ ਨਵੇਂ ਲੈ ਆਓ, ਫਲਾਨਾ ਵੀ ਲੈ ਆਓ, ਉਦੋਂ ਸਾਨੂੰ ਬੜਾ ਚਾਅ ਚੜ੍ਹਦਾ ਹੁੰਦਾ ਸੀ, ਕੱਪੜੇ ਵੀ ਲੈ ਆਓ, ਘਰਦਿਆਂ ਨੇ ਕਹਿਣਾ ਨਵੇਂ ਕੱਪੜੇ ਪਾਉਣੇ ਆ, ਅੱਜ ਤਾਂ ਆਪਣੀ ਸਾਰੀ ਸਫਾਈ ਕਰਨੀ ਆ, ਰਾਤ ਨੂੰ ਆਪਣੇ ਘਰ ਲਕਸ਼ਮੀ ਆਉਣੀ। ਉਹ ਸਮਝ ਨਹੀਂ ਆਉਂਦੀ ਹੁੰਦੀ ਸੀ ਵੀ ਲਕਸ਼ਮੀ ਕੋਈ ਔਰਤ ਦਾ ਨਾਂ ਆ ਜਾਂ ਫਿਰ ਕੋਈ ਪਤਾ ਨਹੀਂ ਕੀ ਆ, ਪਰ ਹੌਲੀ ਹੌਲੀ ਪਤਾ ਲੱਗਾ ਵੀ ਮਾਇਆ ਨੂੰ ਜਾਂ ਧਨ ਨੂੰ ਜਾਂ ਪੈਸੇ ਨੂੰ ਲਕਸ਼ਮੀ ਕਹਿੰਦੇ ਆ। ਉਹ ਕਹਿੰਦੇ ਸੀ ਉਹਨਾਂ ਰਾਤ ਨੂੰ ਆਉਣਾ, ਉਹਨੇ ਅਸੀਂ ਦੇਖਣਾ ਡੋਰ ਵੱਲ ਵੀ ਸੱਚੀ ਆਈ ਵੀ ਅੱਜ ਤੱਕ। ਹੌਲੀ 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 ਪਤਾ ਲੱਗਾ ਵੀ ਜਿਹੜੀ ਲਕਸ਼ਮੀ ਜਿਹਨੂੰ ਕਹਿੰਦੇ ਆ ਉਹ ਤਾਂ ਆਪਾਂ ਦੱਸਣ ਉਹਨਾਂ ਦੀ ਕਿਰਤ ਜਿਹੜੀ ਕਰਦੇ ਉਹ ਹੀ ਲਕਸ਼ਮੀ ਆ। ਬਿਲਕੁਲ। ਬਾਕੀ ਰਹੀ ਜਿਹੜੀ ਸਫਾਈ ਦੀ ਗੱਲ ਆ, ਮੈਂ ਕਹਿੰਦੀ ਘਰ ਦੀ ਸਫਾਈ ਘੱਟ ਕਰੋ, ਆਪਣੀ ਮਨ ਦੀ ਜਾਂ ਆਪਣੀ ਸ਼ੁੱਧਤਾ ਮਨ ਦੀ ਹੋਣੀ ਚਾਹੀਦੀ ਆ। ਤੁਹਾਡਾ ਬੰਦੇ ਨਾਲ ਬੰਦੇ ਦਾ ਜਿਹੜਾ ਸੰਬੰਧ ਆ ਉਹ ਇੱਕ ਬਹੁਤ ਨਿਰਮਲ ਜਾਂ ਸ਼ੁੱਧ ਹੋਣਾ ਚਾਹੀਦਾ, ਤੁਹਾਡੇ ਉੱਤੋਂ ਜਾਂ ਵਿੱਚੋਂ ਤੁਸੀਂ ਇੱਕੋ ਹੀ ਹੋਣੇ ਚਾਹੀਦੇ ਆ, ਜੋ ਤੁਹਾਡੇ ਜਵਾਨ 'ਚ ਉਹ ਤੁਹਾਡੇ ਅੰਦਰ ਵੀ ਹੋਣਾ ਚਾਹੀਦਾ ਆ। ਕੋਈ ਬੈਰ ਵਿਰੋਧ ਪਾਪ ਆ, ਮੈਂ ਕਹਿੰਦੀ ਸਾਰੇ ਜੋ ਪਰਮਾਤਮਾ ਦਿੰਦਾ ਉਹਨੂੰ ਤਾਂ ਆਪਾਂ ਰੋਕ ਨਹੀਂ ਸਕਦੇ, ਜਿਹੜਾ ਆਪਣੇ ਹੱਥ ਵਸ ਆ, ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਪਿਆਰ ਨਾਲ ਰਹਿਣਾ ਆ, ਜਾਂ ਤੁਸੀਂ ਚਲਾਕੀਆਂ ਨਹੀਂ ਕਰਨੀਆਂ ਹੈਗੀਆਂ ਕਿਸੇ ਜਾਤ ਪਾਤ ਕਰਕੇ ਜਾਂ ਕਿਸੇ ਲਿੰਗ ਕਰਕੇ ਜਾਂ ਕੋਈ ਡਿਸੇਬਲ ਆ, ਇਹ ਜਿਹੜੀਆਂ ਗੱਲਾਂ ਇਹ ਅਸੀਂ ਆਪਣੇ ਆਪ ਕਰ ਸਕਦੇ ਹਾਂ, ਜਿਹੜਾ ਪਰਮਾਤਮਾ ਨੇ ਕੀਤਾ ਉਹ ਤਾਂ ਅਸੀਂ ਰੋਕ ਨਹੀਂ ਸਕਦੇ ਹੈਗੇ। ਹਾਂਜੀ, ਸੋ ਸਾਨੂੰ ਆਪਣਾ ਮਨ ਸ਼ੁੱਧ ਕਰਕੇ, ਬੰਦੇ ਦਾ ਮਨ ਬੰਦੇ ਦੇ ਨਾਲ ਸ਼ੁੱਧ ਹੋਣਾ ਚਾਹੀਦਾ ਜਾਂ ਸਾਫ਼ ਹੋਣਾ ਚਾਹੀਦਾ, ਇਹਨੂੰ ਮੈਂ ਮੋਰ ਇੰਪੋਰਟੈਂਟ ਕਹਿੰਦੀ ਹਾਂ ਘਰ ਦੀ ਸਫਾਈ ਨਾਲੋਂ। ਔਰ ਜਿਹੜੇ ਜਾਤ ਪਾਤ ਹੈ ਉਹਦਾ ਤਾਂ ਇੱਥੇ ਕੰਮ ਖਰਾਬ ਹੀ ਹੋਇਆ ਪਿਆ, ਅਸੀਂ ਕੈਨੇਡਾ ਦੇ ਵਿੱਚ ਇੰਨੇ ਵਰ੍ਹਿਆਂ ਤੋਂ ਰਹਿੰਦੀ ਹਾਂ, ਉਹ ਹੀ ਸਾਡੇ ਪਲੇਟਾਂ 'ਤੇ ਖਾਇਆ ਹੋਇਆ, ਜੱਟ ਦਾ ਪੁੱਤ, ਫਲਾਨੇ ਦਾ ਪੁੱਤ, ਬਾਹਮਣ ਦਾ ਪੁੱਤ, ਕੀ ਮੈਂ ਕਿਹਾ ਵੱਟ ਸਟੂਪਿਡ ਥਿੰਗਸ ਆਰ ਦੀਸ। ਅਸੀਂ ਸ਼ਿਕਾਇਤ ਵੀ ਕਰਦੀ ਹਾਂ ਕਈ ਵਾਰੀ ICBC ਨੂੰ ਵੀ ਤੁਸੀਂ ਆਹ ਪਲੇਟਾਂ ਬੰਦ ਕਰੋ, ਕਹਿੰਦੇ ਸਾਨੂੰ ਮੀਨਿੰਗ ਦਾ ਇਹਨੂੰ ਪਤਾ, ਅਸੀਂ ਗੋਰਿਆਂ ਨੂੰ ਨਹੀਂ ਪਤਾ ਮੀਨਿੰਗ ਦਾ। ਸੋ ਮੈਨੂੰ ਸਮਝ ਨਹੀਂ ਆਉਂਦੀ ਵੀ ਲੋਕ ਇੰਨੀ ਨਫ਼ਰਤ ਕਾਹਦੇ ਲਈ, ਲੋਕਾਂ 'ਚ ਈਗੋ ਬਹੁਤ ਆ, ਇਹ ਔਰਤਾਂ ਵਿੱਚ ਵੀ ਈਗੋ ਬਹੁਤ ਆ। ਜੇ ਇੱਕ ਔਰਤ ਵੀ, ਮੈਂ ਕਹਿੰਦੀ ਔਰਤ ਜਿਹੜੀ ਔਰਤ ਦਾ ਸਾਥ ਦੇਵੇ, ਉਹਦਾ ਉਹਦੀ ਰਿਸਪੈਕਟ ਕਰੇ, ਉਹਨੂੰ ਪਿਆਰ ਕਰੇ ਘਰ ਦੇ ਵਿੱਚੋਂ, ਈਵਨ ਅਸੀਂ ਨਣਾਨਾ ਭਰਜਾਈਆਂ ਜਾਂ ਅਸੀਂ ਦਰਾਣੀਆਂ ਜਠਾਣੀਆਂ ਜਾਂ ਅਸੀਂ ਸੱਸ ਨੂੰ, ਅਸੀਂ ਆਪਸ ਵਿੱਚ ਬਹੁਤ ਪਿਆਰ ਦੇ ਨਾਲ ਰਹੀਏ ਜਾਂ ਬਾਹਰ ਸੋਸਾਇਟੀ ਦੇ ਵਿੱਚ ਜਾਈਏ, ਬਹੁਤ ਪਿਆਰ ਖਿਲਾਰੀਏ, ਤਾਂ ਮੈਂ ਕਹਿੰਦੀ ਬਹੁਤ ਕੁਛ ਠੀਕ ਵੀ ਹੋ ਸਕਦਾ। ਜੋ ਮੇਰੇ ਹੱਥ ਦੀ ਗੱਲ ਆ ਵੀ ਅਸੀਂ ਜਿਹੜੀ ਈਗੋ ਜਨਾਨੀਆਂ ਦੇ ਵਿੱਚ ਆ ਉਹ ਜਿਹੜੀ ਦੂਰ ਕਰ ਦਈਏ, ਬਹੁਤ ਸਾਰਾ ਸੰਸਾਰ ਜਿਹੜਾ ਜਾਂ ਨਫ਼ਰਤਾਂ ਦੂਰ ਹੋ ਸਕਦੀਆਂ ਆ। ਥੈਂਕ ਯੂ, ਥੈਂਕ ਯੂ ਜੀ ਸ਼ਾਂਤੀ ਜੀ, ਬਹੁਤ ਮਿਹਰਬਾਨੀ। ਓਕੇ ਜੀ, ਓਕੇ ਜੀ, ਇਹ ਤਾਂ ਸੀ ਜੀ ਸ਼ਾਂਤੀ ਥਿੰਮਣ ਹੋਣੀ, ਜਿਹੜੇ ਸਰੀ ਤੋਂ, ਕੈਨੇਡਾ ਤੋਂ, ਜਿਨ੍ਹਾਂ ਨੇ ਫੋਨ ਕੀਤਾ, ਅਤੇ ਤੁਸੀਂ ਵੀ ਜਿਹੜਾ ਹੈਗਾ ਸਾਨੂੰ ਟੈਲੀਫੋਨ ਕਾਲ ਕਰ ਸਕਦੇ, ਸਾਡੇ ਤੋਂ ਅਜੇ ਵੀ 12 ਮਿੰਟ ਹੈ। ਜਿਹੜੇ ਕਾਲਰਸ ਵੇਟ ਕਰ ਰਹੇ ਹੈਗੇ, ਮੈਂ ਚਾਹੁੰਦਾ ਵੀ ਆਪਣਾ ਹਿਸਾਬ ਨਾਲ ਇਨਕੇ ਥੋੜ੍ਹਾ ਥੋੜ੍ਹਾ ਟਾਈਮ ਲਵੋ ਤਾਂ ਕਿ ਮੈਂ ਸਾਰੇ ਕਾਲਰਸ ਜਿਹੜੇ ਹੈਗੇ ਆ ਉਹਨਾਂ ਨੂੰ ਅਟੈਂਡ ਕਰ ਸਕਾਂ। ਹੈਲੋ ਜੀ, ਕੌਣ ਤੋਂ ਜੀ, ਕਿੱਥੋਂ ਬੋਲਦੇ ਆ ਜੀ, ਵੈਲਕਮ ਜੀ। ਹੈਲੋ ਜੀ, ਕੌਣ ਤੋਂ ਜੀ, ਕਿੱਥੋਂ ਬੋਲਦੇ ਆ ਜੀ? ਹੈਲੋ, ਹਾਂਜੀ, ਮੈਂ ਗੁਰਮੇਲ ਬੋਲਦਾ ਜੀ। ਹਾਂਜੀ ਗੁਰਮੇਲ ਲਾਲ ਬੱਦਨ। ਹਾਂਜੀ, ਕੀ ਕਹਿਣਾ ਚਾਹੋਗੇ? ਮੈਂ ਇੱਕ ਤੁਹਾਡੀ, ਆਪਣਾ ਟੈਲੀਵਿਜ਼ਨ ਨੂੰ ਜਾਂ ਤਾਂ ਬੰਦ ਕਰ ਦਿਓ ਜਾਂ ਉਹਦੀ ਆਵਾਜ਼ ਬਹੁਤ ਘੱਟ ਕਰੋ, ਮੇਰੇ ਨਾਲ ਹੀ ਸਿਰਫ ਗੱਲ ਕਰੋ। ਹਾਂ, ਟੈਲੀਫੋਨ 'ਤੇ ਗੱਲ ਕਰੋ।
ਠੀਕ ਹੈ ਜੀ ਹਾਂਜੀ ਹਾਂਜੀ ਲਓ ਜਨਾਬ ਕੱਟ ਕਰਤੀ ਹਾਂਜੀ ਹਾਂਜੀ ਕਰੋ ਗੱਲ ਜਨਾਬ ਤੁਹਾਡਾ ਬਹੁਤ ਥੈਂਕ ਯੂ ਇੱਕ ਤਾਂ ਪਹਿਲਾਂ ਮੈਂ ਬਾਬਾ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਠੀਕ ਹੈ ਜੀ ਥੈਂਕ ਯੂ ਦੂਸਰੇ ਨੰਬਰ ਤੇ ਕਾਂਚੀ ਟੀਵੀ ਵਾਲਿਆਂ ਦਾ ਬਹੁਤ ਧੰਨਵਾਦੀ ਬਹੁਤ ਮਿਹਰਬਾਨੀ ਜੀ ਜਿਨ੍ਹਾਂ ਨੇ ਸਾਨੂੰ ਇੱਥੇ ਤੇ ਪਹੁੰਚਾਇਆ ਕੀਤਾ ਬਾਕੀ ਗੱਲਾਂ ਤਾਂ ਸੁਣੀਆਂ ਸਾਰੀਆਂ ਠੀਕ ਹੈ ਜੀ ਠੀਕ ਆ ਬਾਕੀ ਇਹ ਹੈਗੀ ਗੱਲ ਵੀ ਜਦੋਂ ਮਨ ਜੇ ਸਾਫ਼ ਹੋ ਜਾਵੇ ਤਾਂ ਸਾਰੀਆਂ ਗੱਲਾਂ ਪਰ ਅਸੀਂ ਮਨ ਸਾਫ਼ ਕਰ ਲਈਏ ਬਾਕੀ ਲੋਕ ਨਹੀਂ ਨਾ ਕਰਦੇ ਹਾਂਜੀ ਹਾਂਜੀ ਇਹ ਤਾਂ ਹੈ ਉਹ ਕਹਿੰਦੇ ਉਹ ਜਾਂਦਾ ਉਹ ਫਲਾਨਾ ਵੀ ਕਹਿੰਦੇ ਹਾਂਜੀ ਸਾਡੀ ਕਿਰਪਾ ਬਾਬਾ ਸਾਹਿਬ ਦੀ ਹੈ ਬਿਲਕੁਲ ਬਿਲਕੁਲ ਜੀ ਜੇ ਅਸੀਂ ਗੱਡੀਆਂ ਚ ਘੁੰਮਦੇ ਹਾਂ ਜੇ ਤੁਸੀਂ ਟੀਵੀ ਤੇ ਬੈਠੇ ਹੋ ਹਾਂ ਹਾਂ ਬਿਲਕੁਲ ਮੈਂ ਕਿਸੇ ਦਾ ਉਹ ਨਹੀਂ ਕਰਦਾ ਹਾਂ ਹਾਂ ਸੌਰੀ ਆ ਮੈਂ ਹਾਂਜੀ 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 ਲੇਕਿਨ ਮੈਂ ਕਿਸੇ ਦੀ ਨਿਖੇਧੀ ਨਹੀਂ ਕਰਦਾ ਲੇਕਿਨ ਅਸੀਂ ਉਹ ਬਾਬਾ ਸਾਹਿਬ ਦੇ ਬਿਲਕੁਲ ਬਿਲਕੁਲ ਧੰਨਵਾਦੀ ਹਾਂ ਓਕੇ ਜੀ ਬਹੁਤ ਮਿਹਰਬਾਨੀ ਬਦਨ ਸਾਹਿਬ ਬਹੁਤ ਮਿਹਰਬਾਨੀ ਇਹ ਤਾਂ ਸੀ ਜੀ ਗੁਰਮੇਲ ਬੱਧਨ ਹੋਣੀ ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੁਸੀਂ ਵੀ ਸਾਨੂੰ ਟੈਲੀਫੋਨ ਕਾਲ ਕਰਕੇ ਵਿਚਾਰ ਸਾਂਝੇ ਕਰ ਸਕਦੇ ਮੇਰੇ ਤੋਂ 10 ਮਿੰਟ ਅਜੇ ਵੀ ਹੈ ਮੈਂ ਸਾਰੇ ਕਾਲਰਸ ਦਾ ਬਹੁਤ ਬਹੁਤ ਧੰਨਵਾਦੀ ਹੈਗਾ ਜਿਹੜੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਆਪਣਾ ਕੀਮਤੀ ਸਮਾਂ ਸਾਡੇ ਨਾਲ ਕੱਢਦੇ ਹੈਗੇ ਆ ਅਤੇ ਸਾਰੀਆਂ ਗੱਲਾਂ ਨੂੰ ਸੁਣਦੇ ਹੈਗੇ ਆ ਮੇਰਾ ਮਤਲਬ ਸਿਰਫ ਹੁੱਕਾ ਦੇਣ ਦਾ ਹੈ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲਦੇ ਆ ਜੀ ਵੈਲਕਮ ਜੀ ਹੈਲੋ ਜੀ ਹਾਂਜੀ ਗੁੱਡ ਈਵਨਿੰਗ ਹਾਂਜੀ ਹਾਂਜੀ ਗੁੱਡ ਈਵਨਿੰਗ ਜੀ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਜੀ ਥੈਂਕ ਯੂ ਤਾਂ ਬਾਕੀ ਜਿਹੜਾ ਤੁਸੀਂ ਕਿਹਾ ਆ ਵੀ ਸਾਡੀ ਮਨ ਜਿਹੜੀ ਹੈਗਾ ਆ ਸਾਡੀ ਮਨ ਦੀ ਜਿਹੜੀ ਹੈਗੀ ਸ਼ਾਂਤੀ ਆ ਉਹ ਤਾਂ ਹੀ ਮਿਲ ਸਕਦੀ ਆ ਜੇਕਰ ਸਾਡਾ ਦਿਮਾਗ ਜਿਹੜਾ ਹੈਗਾ ਆ ਉਹ ਠੀਕ ਹੈਗਾ ਵੀ ਅਸੀਂ ਕਿਸੇ ਵਾਸਤੇ ਬੁਰਾ ਨਹੀਂ ਸੋਚਦੇ ਸਾਡੇ ਮਨ ਦੀ ਜਿਹੜੀ ਦਿਮਾਗ ਦੀ ਗੰਦਗੀ ਪਹਿਲੇ ਉਹ ਬਾਹਰ ਕੱਢਣੀ ਚਾਹੀਦੀ ਆ ਹਾਂਜੀ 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 ਪਿਆਰ ਦੇ ਵਿੱਚ ਤਾਂ ਪਿਆਰ ਬਹੁਤ ਵੱਡੀ ਚੀਜ਼ ਆ ਜੇਕਰ ਤੁਹਾਡਾ ਪਿਆਰ ਆ ਕਿਸੇ ਨਾਲ ਵੀ ਆ ਤੁਹਾਡੇ ਭੈਣ ਭਰਾਵਾਂ ਨਾਲ ਤੁਹਾਡੇ ਰਿਸ਼ਤੇਦਾਰਾਂ ਨਾਲ ਬਾਕੀਆਂ ਦੇ ਨਾਲ ਜਾਂ ਫਰੈਂਡਸ਼ਿਪ ਦੇ ਨਾਲ ਹੈਗੀ ਆ ਜੋ ਪਿਆਰ ਨਾਲ ਗੱਲ ਕੀਤੀ ਜਾਂਦੀ ਆ ਉਹ ਇੰਨੇ ਕ੍ਰੋਧ ਦੇ ਵਿੱਚ ਗੱਲ ਕਰੋ ਉਹਦਾ ਜਿਹੜਾ ਹੈਗਾ ਕ੍ਰੋਧ ਵਾਲੀ ਗੱਲ ਆ ਉਹ ਤਾਂ ਫਿਰ ਤੁਹਾਨੂੰ ਪਤਾ ਮਤਲਬ ਉਹਦਾ ਲੜਾਈ ਵਿੱਚ ਹੀ ਨਿਕਲਦਾ ਆ ਇਸ ਕਰਕੇ ਪਿਆਰ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਜ਼ਰੂਰੀ ਆ ਆਪਣੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਹੈ ਵੀ ਚਲੋ ਜੋ ਵੀ ਹੈਗੇ ਜਿਹੜੇ ਵੀ ਰਿਸ਼ਤੇ ਹੈਗੇ ਸਾਨੂੰ ਚੰਗੀ ਤਰ੍ਹਾਂ ਨਿਭਾਉਣੇ ਚਾਹੀਦੇ ਆ ਬਾਕੀ ਅਸੀਂ ਘਰਾਂ ਦੀਆਂ ਸਫਾਈਆਂ ਤਾਂ ਜਿਹੜੀਆਂ ਹੈਗੀਆਂ ਅਸੀਂ ਰੋਜ਼ ਹੀ ਕਰਦੇ ਹਾਂ ਪਰ ਜਿੱਦਾਂ ਹੁਣ ਆਪਾਂ ਕਾਰਾਂ ਦੀਆਂ MOT ਕਰਾਉਂਦੇ ਹਾਂ ਐਵਰੀ ਈਅਰ ਸਾਨੂੰ ਆਪਣੀ ਵੀ MOT ਕਰਾਉਣੀ ਚਾਹੀਦੀ ਹੈ ਦੈਟਸ ਅ ਗੁੱਡ ਪੁਆਇੰਟ ਯੈਸ ਹਾਂਜੀ ਇਹਦੇ ਨਾਲ ਕਿ ਸਾਡਾ ਜਿਹੜਾ ਹੈਗਾ ਜੋ ਗੰਦਗੀ ਆ ਸਾਡੇ ਦਿਮਾਗਾਂ ਦੇ ਵਿੱਚ ਉਹ ਸਾਡੀ ਨਿਕਲੀ ਜਾਵੇ ਚਲੋ ਨਹਾਉਂਦਾ ਹਰ ਇੱਕ ਇਨਸਾਨ ਹੈਗਾ ਆ ਪਰ ਜਿੱਦਾਂ ਤੁਸੀਂ ਜੋ ਤੁਹਾਡੇ ਦਿਲ ਦੇ ਵਿੱਚ ਆ ਉਹੀ ਤੁਹਾਡਾ ਬਾਹਰ ਹੋਣਾ ਚਾਹੀਦਾ ਨਾ ਕਿ ਤੁਸੀਂ ਕਿਸੇ ਨੂੰ ਉੱਤੋਂ ਉੱਤੋਂ ਪਿਆਰ ਕਰੋ ਬਾਅਦ ਦੇ ਵਿੱਚ ਤੁਸੀਂ ਉਹਦੀਆਂ ਸਟੈਪ ਕਰੋ ਉਹਨਾਂ ਦੀ ਬੈਕ ਤੇ ਸਟੈਪ ਕਰੋ ਦੈਟਸ ਨੋ ਗੁੱਡ ਹਨਾ ਤੇ ਹੁਣ ਇਹੀ ਹੈ ਜਿੱਦਾਂ ਦੀਵਾਲੀ ਦੇ ਵਿੱਚ ਅਸੀਂ ਇੰਡੀਆ ਹੁੰਦੇ ਸੀ ਸਾਡੇ ਡੈਡੀ ਨੇ ਕਹਿਣਾ ਤੁਸੀਂ 4 ਵਜੇ ਲਾ ਦਿਓ ਉੱਥੇ ਆਪਣੀਆਂ ਜਿਹੜੀਆਂ ਹੁੰਦੀਆਂ ਮੋਮਬੱਤੀਆਂ ਲਾ ਦਿਓ ਪਰ ਉਸ ਟਾਈਮ 'ਤੇ ਜੇ ਲੋਕ ਜਿਹੜੇ ਸੀ ਇੰਨੇ ਚੁਸਤ ਨਹੀਂ ਸੀ ਇੰਨੇ ਸ਼ੈਤਾਨ ਨਹੀਂ ਸੀ ਲੋਕਾਂ 'ਚ ਕ੍ਰੋਧ ਨਹੀਂ ਸੀ ਇੰਨਾ ਐਂਗਰਨੈਸ ਨਹੀਂ ਸੀ ਕਿਉਂਕਿ ਲੋਕੀ ਉਸ ਟਾਈਮ 'ਤੇ ਪਿਆਰ ਕਰਦੇ ਸੀ ਇੱਕ ਦੂਸਰੇ ਦੇ ਨਾਲ ਪਰ ਹੁਣ ਲੋਕਾਂ ਦੇ ਕੋਲ ਜਿੰਨੇ ਵੀ ਆਈ ਡੋਂਟ ਨੋ ਵਾਈ ਇੱਥੇ ਇਹਨਾਂ ਕੰਟਰੀਆਂ ਦੇ ਵਿੱਚ ਤਾਂ ਪੈਸੇ ਹਰ ਇੱਕ ਦੇ ਕੋਲ ਹੈਗੇ ਆ ਪਰ ਪਤਾ ਨਹੀਂ ਕਿਉਂ ਇੰਨਾ ਕ੍ਰੋਧ ਆ ਕਿਉਂ ਇੰਨੀ ਇੱਕ ਦੂਸਰੇ ਦੇ ਨਾਲ ਜੈਲਸ ਕਰਦੇ ਆ ਜਾਂ ਪਿਆਰ ਨਹੀਂ ਹੈ ਪਿਆਰ ਬਹੁਤ ਵੱਡੀ ਚੀਜ਼ ਆ ਥੈਂਕ ਯੂ ਚਾਂਦ ਜੀ ਹਾਂਜੀ ਓਕੇ ਹਾਂਜੀ ਓਕੇ ਚਾਂਦ ਜੀ ਬਹੁਤ ਮਿਹਰਬਾਨੀ ਇਹ ਤਾਂ ਸੀ ਜੀ ਚਾਂਦ ਹੋਣੀ ਚਾਂਦ ਜੈਰਤ ਹੋਣੀ ਜਿਨ੍ਹਾਂ ਨੇ ਲੰਦਨ ਤੋਂ ਸਾਨੂੰ ਫੋਨ ਕੀਤਾ ਸਾਡੇ ਰੈਗੂਲਰ ਕਾਲਰਸ ਹੈਗੇ ਆ ਤੁਸੀਂ ਵੀ ਟੈਲੀਫੋਨ ਕਾਲ ਕਰ ਸਕਦੇ ਹੋ ਅਜੇ ਵੀ ਸਾਡੇ ਤੋਂ 7:45 ਹੈ ਅਤੇ ਮੈਂ ਚਾਹੁੰਦਾ ਵੀ ਤੁਹਾਡੇ ਉਸ ਹਿਸਾਬ ਨਾਲ ਤੁਸੀਂ ਥੋੜ੍ਹਾ ਥੋੜ੍ਹਾ ਟਾਈਮ ਲਵੋ ਮੈਂ ਸਾਰਾ ਟਾਈਮ ਦੇਣਾ ਤੁਹਾਨੂੰ ਕਿਉਂਕਿ ਪਿੱਛੇ ਕਾਫੀ ਕਾਲ ਜਿਹੜੀਆਂ ਵੇਟ ਕਰ ਰਹੀਆਂ ਹੈਗੀਆਂ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲਦੇ ਆ ਜੀ ਵੈਲਕਮ ਹੈ ਜੀ ਹੈਲੋ ਹਾਂਜੀ ਹੈਲੋ ਜੀ ਹੈਲੋ ਜੀ ਹਾਂਜੀ ਇਸ ਦਾ ਹਰੀਸ਼ ਹਾਂਜੀ ਹਾਂਜੀ ਕਰੋ ਗੱਲ ਜੀ ਗੁੱਡ ਈਵਨਿੰਗ ਹਾਂਜੀ ਗੁੱਡ ਈਵਨਿੰਗ ਹਾਂਜੀ ਅਵਤਾਰ ਜੀ ਕੀ ਕਹਿਣਾ ਚਾਹੋਗੇ ਦੇਖੋ ਜੀ ਜਿਹੜੀ ਤੁਸੀਂ ਇਹ ਪ੍ਰੋਗਰਾਮ ਦੇ ਰਹੇ ਹੋ ਅਤੇ ਤੁਸੀਂ ਦੀਵਾਲੀ ਮਨਾਉਣ ਦੀ ਗੱਲ ਕੀਤੀ ਹੈ ਅਤੇ ਦੀਵਾਲੀ ਟਾਈਮ 'ਤੇ ਸਫਾਈਆਂ ਦੀ ਗੱਲ ਕੀਤੀ ਹੈ ਅਤੇ ਤੁਸੀਂ ਗੱਲ ਕਰਦੇ ਹੋ ਵੀ ਜਿਹੜੇ ਸਾਨੂੰ ਆਪਣੇ ਮਨ ਦੀ ਵੀ ਸਫਾਈ ਚਾਹੀਦੀ ਹੈ ਮਗਰ ਮੇਰਾ ਇਹ ਵਿਊ ਆ ਜਿਹੜੀ ਵੀ ਸਾਡੇ ਘਰ ਜਦੋਂ ਆਪਾਂ ਘਰਾਂ 'ਚ ਰਹਿੰਦੇ ਹਾਂ ਯੂ ਡੋਂਟ ਵੇਟ ਫੋਰ ਦੀਵਾਲੀ ਟੂ ਕਮ ਐਂਡ ਉਦੋਂ ਸਫਾਈ ਕਰੀਏ ਐਬਸੋਲੂਟਲੀ ਅਤੇ ਸਾਨੂੰ ਤਾਂ ਸਾਨੂੰ ਆਪਾਂ ਕਹਾਵਤ ਆਪਣੇ ਹੈਗੀ ਆ ਵੀ ਜਦੋਂ ਕੁੱਤਾ ਵੀ ਬੈਠਦਾ ਵੀ ਉਹ ਵੀ ਪੂਛ ਮਾਰ ਕੇ ਬੈਠਦਾ ਸਾਡੀ ਜਿਹੜੀ ਸਫਾਈ ਘਰਾਂ ਦੀ ਸਫਾਈ ਸਾਨੂੰ ਦੇਖੋ ਸਫਾਈ ਤਾਂ ਪਿੱਛੋਂ ਗੱਲਾਂ ਆਉਂਦੀਆਂ ਪਹਿਲਾਂ ਇਹ ਗੰਦਗੀ ਦੀ ਗੱਲ ਹੈ ਜੇ ਅਸੀਂ ਘਰ ਆਪਣਾ ਗੰਦਾ ਕਰਾਂਗੇ ਹੀ ਨਹੀਂ
ਰੈਗੂਲਰਲੀ ਆਨ ਗੋਇੰਗ ਸਾਫ ਕਰਾਂਗੇ ਤੇ ਉਹ ਘਰ ਸਾਫ ਰਹੇਗਾ। ਬਿਲਕੁਲ, ਜਿਹੜੀ ਸਫਾਈ ਆ ਆਲ ਦਾ ਟਾਈਮ ਹੋਣੀ ਚਾਹੀਦੀ ਆ, ਸੋ ਦੈਟ ਆਪਾਂ ਹਮੇਸ਼ਾ ਹੀ ਇੱਕ ਸਾਫ ਇਨਵਾਇਰਮੈਂਟ ਚ ਰਹੀਏ। ਤੇ ਅੱਜ ਆਪਾਂ ਗੱਲ ਕਰਦੇ ਹਾਂ ਆਪਣੇ, ਦੇਖੋ ਨੈਸ਼ਨਲ ਲੈਵਲ ਤੇ ਕੋਪ 26 ਹੋ ਰਿਹਾ, ਜਿਹੜੀ ਕਿ ਇਨਵਾਇਰਮੈਂਟ ਦੇ ਬਾਰੇ ਗੱਲ ਕਰਦੇ ਨੇ ਵੀ ਸਾਨੂੰ ਸਾਡੀ ਕਿੰਨੀ ਇਨਵਾਇਰਮੈਂਟ ਕਲੀਨ ਚਾਹੀਦੀ ਆ। ਜੇ ਨਹੀਂ ਅਸੀਂ ਰੱਖਾਂਗੇ ਕਲੀਨ, ਅਸੀਂ ਜਿਹੜੀ ਜਿਹੜੀ ਵਰਲਡ ਸਾਡੀ ਇੱਕੋ ਇੱਕ ਮਾਂ ਹੈਗੀ ਵਰਲਡ, ਉਹਦਾ ਅਸੀਂ ਜ਼ਿੰਮੇਦਾਰ ਹੋਵਾਂਗੇ ਤੇ ਵੀ ਉਹਦੀ ਉਹਦੇ ਜਿਹੜੇ ਕੰਸੀਕੁਐਂਸਿਸ ਜਿਹੜੇ ਹੋਣਗੇ, ਜਿਹਨੇ ਕੈਟਾਸਟ੍ਰੋਫਿਕ ਕੰਸੀਕੁਐਂਸਿਸ ਹੋਣ। ਬਿਲਕੁਲ, ਸੋ ਸਿਮਿਲਰਲੀ ਜੇ ਆਪਾਂ ਘਰ ਤੋਂ ਲੈ ਲਈਏ, ਜੇ ਆਪਾਂ ਘਰ ਆਪਾਂ ਸਫਾ ਰੱਖਾਂਗੇ, ਮੇਨਟੇਨ ਕਰਾਂਗੇ ਤੇ ਸਾਡਾ ਘਰ ਸਾਫ਼ ਹੋਏਗਾ, ਸਾਡੀ ਸਿਹਤ ਸਾਰਿਆਂ ਦੀ ਚੰਗੀ ਹੋਏਗੀ, ਸਾਡੀ ਜਿਹੜੇ ਰਹਿੰਦੇ ਨੇ ਘਰ 'ਚ ਉਹਦੀ ਵੀ ਚੰਗੀ ਹੋਏਗੀ, ਜਿਹੜੇ ਸਾਡੇ ਵਿਜ਼ਿਟਰਸ ਨੇ ਉਹਦੀ ਵੀ ਚੰਗੀ ਹੋਏਗੀ। ਸੈਕਿੰਡਲੀ ਜਿਹੜੀ ਗੱਲ ਹੁੰਦੀ ਹੈ ਵੀ ਤੁਸੀਂ ਵੀ ਆਪਾਂ ਆਪਣੇ ਆਪਣੇ ਆਪ ਨੂੰ ਬੜੇ ਚੰਗੇ ਬਣਨ ਦੀ ਕੋਸ਼ਿਸ਼ ਕਰੀਏ, ਐਂਡ ਆਲ ਦੈਟ, ਵੀ ਕੈਨ ਆਲ ਟਰਾਈ ਆਰ ਬੈਸਟ, ਮਗਰ ਅਨਫੋਰਚੁਨੇਟਲੀ ਕੀ ਹੈ, ਕਿੰਨੇ ਬੰਦੇ ਆਪਾਂ ਹਮੇਸ਼ਾ ਹੀ ਟੈਲੀਵਿਜ਼ਨਾਂ 'ਤੇ ਸੁਣਦੇ ਹਾਂ ਵੀ ਸਾਨੂੰ ਇਹ ਕਰਨਾ ਚਾਹੀਦਾ, ਸਾਨੂੰ ਉਹ ਕਰਨਾ ਚਾਹੀਦਾ, ਅਸੀਂ ਉਹ ਕੀ ਅਸੀਂ ਸੁਪਰ ਹਿਊਮਨ ਆ? ਅਸੀਂ ਸੁਪਰ ਹਿਊਮਨ ਨਹੀਂ ਹੈਗੇ, ਠੀਕ ਹੈ ਨਾ। ਗੁਰਦੁਆਰਿਆਂ 'ਚ ਵੀ ਲੜਾਈਆਂ ਹੁੰਦੀਆਂ ਨੇ, ਗੁਰਦੁਆਰਿਆਂ 'ਚ ਵੀ ਬੰਦੇ ਜਿਹੜੇ ਪ੍ਰੀਚ ਕਰਦੇ ਨੇ ਉਹਨਾਂ 'ਚ ਵੀ ਖਾਮੀਆਂ ਨੇ, ਮੰਦਰਾਂ 'ਚ ਵੀ ਨੇ, ਮਸਜਿਦਾਂ 'ਚ ਵੀ ਨੇ, ਚਰਚਿਸ ਵਿੱਚ, ਸਾਰਿਆਂ 'ਚ ਹੈਗੀਆਂ ਨੇ। ਅਤੇ ਅਸੀਂ ਸਾਡਾ ਫਰਜ਼ ਬਣਦਾ ਕਿ ਜਿਹੜੇ ਸਾਡੇ 'ਚ ਕੋਈ ਖਾਮੀਆਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਉਹਨਾਂ 'ਤੇ ਅਸਰ ਉਹਨਾਂ ਨੂੰ ਕਰੈਕਟ ਕਰੀਏ ਅਤੇ ਬੈਟਰ ਇਨਸਾਨ ਬਣੀਏ। ਥੈਂਕ ਯੂ। ਬਾਕੀ ਜੇ ਅਸੀਂ ਕਹੀਏ ਵੀ ਦੂਸਰਿਆਂ ਨੂੰ ਇਹ ਕਰਨਾ ਚਾਹੀਦਾ, ਬਿਲਕੁਲ, ਅਸੀਂ ਅਸਿਊਮ ਕਰ ਲੈਂਦੇ ਹਾਂ ਵੀ ਸਾਨੂੰ ਸਭ ਕੁਝ ਪਤਾ ਦੂਸਰਿਆਂ ਨੂੰ ਨਹੀਂ ਪਤਾ, ਠੀਕ ਨਹੀਂ। ਸੋ ਇਹ ਚੀਜ਼ ਹੈ ਵੀ ਦੇਖੋ ਕਹਿੰਦੇ ਆਪਣੇ ਅਗੇਨ ਪੰਜਾਬੀ ਦੇ ਤੁਸੀਂ ਲੇਖੇ ਕਹੋ, ਸਾਨੂੰ ਪਤਾ ਇਨਸਾਨ ਗਲਤੀ ਦਾ ਕੁਤਲਾ, ਠੀਕ ਨੀ, ਤੇ ਖਾਮੀਆਂ ਦਾ ਕੁਤਲਾ ਹੈਗਾ, ਤੇ ਸਾਡੇ ਚ ਬਹੁਤ ਖਾਮੀਆਂ ਨੇ। ਦੂਸਰਿਆਂ ਨੂੰ ਨਾ ਆਪਾਂ ਕਹੀਏ ਆਪਣੇ ਆਪ ਤੇ ਚੱਲ, ਆਪਾਂ ਕਈ ਵਾਰੀ ਦੂਸਰਿਆਂ ਨੂੰ ਕਹਿ ਦਿੰਦੇ ਵੀ ਜਾਤ ਪਾਤ ਕਰਦੇ ਨੇ, ਦੂਸਰੇ ਕਰਦੇ ਨੇ, ਵੀ ਕੀ ਮੈਂ ਕੀ ਕਰਦਾ, ਅਸੀਂ ਕੀ ਕਰਦੇ ਹਾਂ? ਐਬਸੋਲੂਟਲੀ, ਐਬਸੋਲੂਟਲੀ। ਸੋ ਆਪਾਂ ਆਪਣੇ ਆਪ ਤੇ ਝਾਤੀਆਂ ਮਾਰੀਏ, ਆਪਣੇ ਸਰਾਊਂਡਿੰਗਸ ਨੂੰ ਨੀਟ ਐਂਡ ਟਾਈਡੀ ਕਲੀਨ ਰੱਖੀਏ, ਆਪਣੇ ਆਪ ਨੂੰ ਜਿੱਥੇ ਤੱਕ ਹੋ ਸਕੇ ਕੋਸ਼ਿਸ਼ ਕਰੀਏ ਕਲੀਨ ਕਰੀਏ, ਐਂਡ ਲਾਈਫ ਜਿਹੜੀ ਹੈਗੀ ਆ ਮਰਦੇ ਦਮ ਤੱਕ ਆਪਾਂ ਇੰਪਰੂਵ ਕਰਨਾ, ਆਪਣਾ ਨਵੀਆਂ ਚੀਜ਼ਾਂ ਲਰਨ ਕਰਨੀਆਂ ਨੇ, ਅਤੇ ਉਹ ਇੱਥੇ ਕੰਟੀਨਿਊਸ ਪ੍ਰੋਸੈਸ ਹੈਗਾ ਹੈ, ਉਹ ਆਪਾਂ ਕੰਟੀਨਿਊਸ ਪ੍ਰੋਸੈਸ ਵਿੱਚ ਰਹੀਏ, ਸੋ ਦੈਟ ਇੱਕ ਆਪਾਂ ਬੈਟਰ ਇਨਸਾਨ ਬਣੀਏ। ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ ਵੈਰੀ ਮੱਚ, ਥੈਂਕ ਯੂ, ਬਹੁਤ ਬਹੁਤ ਮਿਹਰਬਾਨੀ। ਇਹ ਤਾਂ ਸੀ ਜੀ ਮੇਰੇ ਵੀਰ ਅਵਤਾਰ ਮੰਗਠ ਹੋਣੀ, ਕੋਲ ਜਿਹੜੀਆਂ ਪਿੱਛੇ ਵੇਟ ਕਰ ਰਹੀਆਂ ਹੈਗੀਆਂ, ਮੈਂ ਚਾਹੁੰਦਾ ਲੈ ਵੀ ਉਹ ਸਿਰਫ ਮੇਰੇ 4 ਮਿੰਟ ਹੈ, ਲੈ ਵੀ ਉਹ ਥੋੜ੍ਹਾ ਥੋੜ੍ਹਾ ਟਾਈਮ ਯਾਨੀ ਕਿ ਲੈਣ, ਅਤੇ ਮੈਂ ਯਾਨੀ ਕਿ ਬਹੁਤ ਗ੍ਰੇਟਫੁਲ ਹੋਊਂਗਾ ਤਾਂ ਕਿ ਸਾਰਿਆਂ ਦੇ ਵਿਚਾਰ ਮੈਂ ਸਾਂਝੇ ਕਰ ਸਕਾਂ, ਕਿਉਂਕਿ ਜਿਹੜੀਆਂ ਗੱਲਾਂ ਬਹੁਤ ਸਾਰੀਆਂ ਸਾਹਮਣੇ ਆ ਰਹੀਆਂ ਹੈਗੀਆਂ, ਗਲਤਾਂ ਆਪਣੇ ਤੋਂ ਸਟਾਰਟ ਸਾਨੂੰ ਕਰਨੀ ਚਾਹੀਦੀ ਹੈ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ ਆ ਜੀ? ਵੈਲਕਮ ਹੈ ਜੀ। ਅਸ਼ਫਾਕ ਬੋਲਦਾ, ਹੜੋ ਸੀ, ਤਾਂ ਮੈਂ ਜਲਦੀ ਜਲਦੀ ਆਪਣੀ ਗੱਲ ਖਤਮ ਕਰਾਂ, ਤੁਹਾਡੇ ਕੋਲ ਟਾਈਮ ਖੈ ਨਹੀਂ ਭਾਈ। ਹਾਂਜੀ ਹਾਂਜੀ, ਅਸ਼ਫਾਕ ਜੀ, ਕਿਸੇ ਦੇ ਆਪਣੇ ਆਪਣੇ ਵਿਊ ਆ, ਮੇਰਾ ਆਪਣਾ ਇੱਕ ਵਿਊ ਆ ਜੀ। ਹਾਂਜੀ ਭਾਜੀ, ਜਿੱਥੇ ਟੈਕਨੋਲੋਜੀ ਨੇ ਸਾਨੂੰ ਫਾਇਦੇ ਦਿੱਤੇ ਹੈ ਨਾ, ਉੱਥੇ ਇਸ ਟੈਕਨੋਲੋਜੀ, ਮੀਡੀਆ, ਦੂਜਾ ਤੀਜਾ ਨੇ ਸਾਡੀ ਜਿਹੜੀ ਨਵੀਂ ਜਨਰੇਸ਼ਨ ਜਾਂ ਜੋ ਵੀ ਖਾਤੇ ਆ ਨਾ ਜੀ, ਇਹਨੂੰ ਬਹੁਤ ਜ਼ਿਆਦਾ ਡੈਮੇਜ ਕੀਤਾ। ਔਰ ਜਿਹੜੀਆਂ ਚੀਜ਼ਾਂ ਦੇ ਮਗਰ ਅਸੀਂ ਲੱਗ ਤੁਰੀਏ ਨਾ, ਸਾਡੀ ਜਨਰੇਸ਼ਨ ਜਿਹਨਾਂ ਨੇ ਗਾਂਹ ਆ ਕੇ ਬਾਗ ਡੋਰ ਸੰਭਾਲਣੀ ਹੈ, ਉਹਨਾਂ ਦੇ ਬ੍ਰੇਨ ਇੱਦਾਂ ਦੇ ਹੋ ਗਏ ਜਾਂ ਕਰ ਰਿਹਾ ਵਾ, ਜੋ ਵੀ ਆਹ ਲਾ ਲਓ ਤੁਸੀਂ, ਸਮਝ ਕੇ ਨਾ ਮੇਰਾ ਪੁਆਇੰਟ, ਬਿਲਕੁਲ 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 ਸਮਝ ਗਿਆ ਮੈਂ। ਜਦੋਂ ਭਾਜੀ ਜਿਹੜਾ ਡੈਮੇਜ ਹੋ ਰਿਹਾ ਨਾ, ਇਰਰਿਪਲੇਸੇਬਲ ਆ, ਔਰ ਮੈਨੂੰ ਨਹੀਂ ਲੱਗਦਾ ਵੀ ਇਹ ਕੰਮ ਸਿੱਧਾ ਹੋਊਗਾ, ਹੁਣ ਤਾਂ ਕਿਆਮਤ ਪਾਸੇ ਤੁਰ ਪਿਆ ਕੰਮ, ਇਹ ਸਿੱਧਾ ਹੋਣ ਵਾਲੀ ਕੋਈ ਪੋਜੀਸ਼ਨ ਮੈਨੂੰ ਭਾਜੀ ਉਮੀਦ ਦੀ ਜਿਹੜੀ ਕਿਰਨ ਆ ਉਹ ਨਜ਼ਰ ਨਹੀਂ ਆ ਰਹੀ ਭਾਜੀ। ਓਕੇ ਅਸ਼ਫਾਕ ਜੀ, ਅਸ਼ਫਾਕ ਜੀ, ਭਾਜੀ ਬਹੁਤ ਬਹੁਤ ਮਿਹਰਬਾਨੀ, ਆਪਾਂ ਕੋਸ਼ਿਸ਼ ਕਰਦੇ ਰਹਿਣਾ ਹੈਗਾ, ਆਪਣਾ ਕੰਮ ਹੋਕਾ ਦੇਣਾ ਹੈਗਾ, ਅਸੀਂ ਆਪਣੇ ਤੋਂ ਸਟਾਰਟ ਕਰੀਏ, ਅਤੇ ਜਿੰਨਾ ਵੀ ਯਾਨੀ ਕਿ ਅਸੀਂ ਚੇਂਜਸ ਲਿਆ ਸਕਦੇ ਹੈਗੇ ਹਾਂ ਉਹਦੀ ਪੂਰੀ ਕੋਸ਼ਿਸ਼ ਕਰੀਏ। 2 ਮਿੰਟ ਅਜੇ ਵੀ ਹੈ, 2.5 ਮਿੰਟ ਮੇਰੇ ਤੋਂ, ਅਤੇ ਯਾਨੀ ਕਿ ਤੁਸੀਂ ਵੀ ਯਾਨੀ ਕਿਹੜਾ ਹੈਗਾ ਕਾਲ ਕਰ ਸਕਦੇ, ਮੈਂ ਤੁਹਾਨੂੰ 1 ਮਿੰਟ ਦੇ ਸਕਦਾ ਹੈਗਾ ਜਿਨ੍ਹਾਂ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ ਆ ਜੀ? ਹੈਲੋ ਜੀ, ਹਾਂਜੀ, ਮੈਂ ਇੱਥੋਂ ਲੰਡਨ ਤੋਂ ਬੋਲਦਾ ਜੀ, ਸੁਰਿੰਦਰ ਸਿੰਘ ਨਾਮ ਮੇਰਾ। ਹਾਂਜੀ ਹਾਂਜੀ, ਕਰੋ ਗੱਲ ਤੁਸੀਂ। ਹਾਂਜੀ, ਮੈਂ ਕਹਿੰਦਾ ਵੀ ਅਸੀਂ ਜਿੱਦਾਂ ਨਾ ਓਦਾਂ ਸਾਡੀ ਹਾਲਤ ਉਹ ਹੋ ਗਈ ਆ, ਜਿੱਦਾਂ ਕੋਈ ਨਿਆਣਾ ਸਕੂਲੇ ਤਾਂ ਜਾਂਦਾ ਹੈਗਾ ਤੇ ਸਕੂਲੇ ਜਾ ਕੇ ਜੋ ਟੀਚਰ ਕਹਿੰਦਾ ਉਹਦਾ ਕਹਿਣਾ ਨੀ ਮੰਨਣਾ, ਹੋਮਵਰਕ ਨਹੀਂ ਕਰਨਾ, ਇਮਤਿਹਾਨ ਨਹੀਂ ਦੇਣਾ, ਤੇ ਸਾਨੂੰ ਫਿਰ ਦੱਸੋ ਨਾ ਉਹ ਐਗਜ਼ਾਮ ਪਾਸ ਕਰਨਾ ਤੇ ਸਰਟੀਫਿਕੇਟ ਸਾਨੂੰ ਮਿਲ ਜਾਊ, ਕਦੇ ਨਹੀਂ ਮਿਲੂਗਾ, ਠੀਕ ਹੈ ਨਾ। ਤੇ ਬਾਕੀ ਜਿੱਦਾਂ ਕਹਿ ਲਓ ਵੀ ਅਸੀਂ ਇਹ ਆ ਵੀ ਉਹ ਜਾਂ ਮਾਂ ਬਾਪ ਨੂੰ ਮੱਥਾ ਟੇਕ ਲਈਏ, ਹੋ ਰਿਹਾ ਓਦਾਂ
ਉਹਨਾਂ ਦੀ ਸੇਵਾ ਸੰਭਾਲ ਕਰੀਏ। ਬਾਕੀ ਕਿਸੇ ਵੀ ਧਰਮ ਗ੍ਰੰਥ ਦੇ ਵਿੱਚ ਕੋਈ ਮਾੜੀ ਚੀਜ਼ ਨਹੀਂ, ਸਾਰੀ ਚੀਜ਼ ਨੇ ਲਿਖੀ ਆ, ਪਰ ਅਸੀਂ ਉਹਨੂੰ ਫੋਲੋ ਨਹੀਂ ਕਰਦੇ। ਅਸੀਂ ਜਿਹੜੇ ਸਾਡੇ ਧਾਰਮਿਕ ਸਥਾਨ ਆ ਨਾ, ਉਹ ਇੱਕ ਸੋਸ਼ਲ ਸੈਂਟਰ ਤੌਰ ਤੇ ਜਾਂ ਐਜ਼ ਅ ਬਿਜ਼ਨਸ ਰਹਿ ਗਏ ਆ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਤੇ ਬਾਕੀ ਉੱਥੇ ਕਿਸੇ ਵੀ ਧਰਮ ਦੇ ਵਿੱਚ ਕੋਈ ਚੀਜ਼ ਮਾੜੀ ਨਹੀਂ ਹੈਗੀ, ਲੇਕਿਨ ਅਸੀਂ ਉਹ ਅਪਣਾਉਂਦੇ ਨਹੀਂ ਗੇ। ਅਸੀਂ ਸਿਰਫ ਆਪਣਾ ਜਾਂ ਟਾਈਮ ਪਾਸ ਕਰਨ ਜਾਂਦੇ ਹਾਂ ਜਾਂ ਇੱਧਰਲੀਆਂ ਉੱਧਰਲੀਆਂ ਸੁਣ ਲਈਆਂ। ਜੇ ਕੋਈ ਵੀ ਚੀਜ਼ ਜਿਹੜੀ ਆ ਉਹ ਅਸੀਂ ਆਪਣੀ ਜ਼ਿੰਦਗੀ ਵਿੱਚ ਜੋ ਉੱਥੇ ਲਿਖਿਆ ਅਪਣਾਈਏ, ਦੁਨੀਆਂ ਦੇ ਸਾਰੇ ਝਗੜੇ ਧਰਮ ਦੇ ਬੇਸ ਤੇ ਚਾਹੇ ਜਾਤ ਪਾਤ ਦੇ, ਉਹ ਸਾਰੇ ਖਤਮ ਹੋ ਸਕਦੇ ਆ। ਥੈਂਕ ਯੂ ਭਾਅ ਜੀ, ਥੈਂਕ ਯੂ, ਬਹੁਤ ਮਿਹਰਬਾਨੀ ਵੀਰ ਜੀ। ਟਾਈਮ ਜਿਹੜਾ ਹੈਗਾ ਉਹ ਮੇਰੇ ਤੋਂ ਬਿਲਕੁਲ ਫਿਨਿਸ਼ ਹੋ ਗਿਆ। ਮੈਂ ਆਪਣੇ ਸਾਰੇ ਕਾਲਜ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਬਹੁਤ ਹੀ ਜ਼ਿਆਦਾ ਸ਼ਮੂਲੀਅਤ ਕੀਤੀ ਹੈਗੀ ਆ, ਬਹੁਤ ਹੀ ਵਧੀਆ ਵਿਚਾਰ ਸਾਰਿਆਂ ਦੇ ਆਏ ਹੈਗੇ ਆ। ਅਗਲੇ ਹਫ਼ਤੇ ਤੁਹਾਡੇ ਨਾਲ ਮੈਂ ਕੋਈ ਹੋਰ ਇਹੋ ਜਿਹਾ ਸਬਜੈਕਟ ਲੈ ਕੇ ਆਊਂਗਾ ਜਿਹਦੇ 'ਤੇ ਮੈਂ ਤੁਹਾਡੇ ਵਿਚਾਰ ਦੇਣਾ ਚਾਹੂੰਗਾ। ਪ੍ਰੋਗਰਾਮ ਨੂੰ ਦੇਖਦੇ ਰਹੋ, ਤੁਹਾਨੂੰ ਪ੍ਰੋਗਰਾਮ ਕਿੱਦਾਂ ਲੱਗਾ ਇਹਦੇ ਬਾਰੇ ਜ਼ਰੂਰ ਆਪਣੇ ਵਿਚਾਰ ਦੱਸੋ, ਇਹਦੇ ਵਿੱਚ ਕਿੱਥੋਂ ਆਪਾਂ ਹੋਰ ਇੰਪਰੂਵਮੈਂਟ ਕਰ ਸਕਦੇ ਹਾਂ, ਅਤੇ ਆਪਾਂ ਇੰਪਰੂਵਮੈਂਟ ਅਗਲੇ ਜਿਹੜੇ ਹੈਗੀ ਆ ਕਿੱਥੋਂ ਕਰ ਸਕਦੇ, ਉਹਦੇ ਬਾਰੇ ਮੈਨੂੰ ਜਾਣਕਾਰੀ ਜ਼ਰੂਰ ਦੱਸਣਾ, ਕਿਉਂਕਿ ਟਾਈਮ ਹੁਣ ਬਿਲਕੁਲ ਨਹੀਂ ਹੈ, ਸਿਰਫ ਯਾਨੀ ਕਿ ਜਿਹੜੇ ਹੈਗੇ 30 ਸੈਕਿੰਡਸ ਬਾਕੀ ਰਹਿ ਗਏ। ਅਤੇ ਮੈਂ ਜਿਸ ਤਰ੍ਹਾਂ ਤੁਹਾਡੇ ਨਾਲ ਗੱਲ ਕੀਤੀ ਹੈਗੀ ਆ, ਤੁਹਾਡੇ ਵਿਚਾਰਾਂ ਨਾਲ ਹੀ ਜਿਹੜਾ ਹੈ ਪ੍ਰੋਗਰਾਮ ਇਹ ਵਧੀਆ ਬਣਦਾ ਹੈਗਾ। ਮੈਂ ਆਪਣੇ ਵਿਚਾਰ ਤਾਂ ਦੇਈ ਜਾਣੇ ਹੈਗੇ ਜਿਹੜੀਆਂ ਮੈਂ ਆਪਣੀਆਂ ਕਿਤਾਬਾਂ ਵਿੱਚ ਲਿਖੇ ਹੈਗੇ ਆ, ਅਤੇ ਜਿਹੜੇ ਹੈਗੇ ਤੁਹਾਡੇ ਵਿਚਾਰਾਂ ਦੇ ਨਾਲ ਜਿਹੜੀ ਹੈ ਗੱਲ ਹੋਰ ਵੀ ਨਿਖਰਦੀ ਹੈਗੀ ਆ, ਵੱਖਰੇ ਵੱਖਰੇ ਜਾਣ ਕੇ ਵਿਚਾਰ ਆਉਂਦੇ ਆ। ਜਿਹੜੇ ਮੇਰੇ ਵਿਚਾਰ ਹੈਗੇ ਉਹ ਤਾਂ ਮੈਂ ਅੰਕਿਤ ਕਰ ਦਿੱਤੇ ਹੈਗੇ ਆ, ਪਰ ਜਦੋਂ ਮੈਂ ਤੁਹਾਡੇ ਵਿਚਾਰ ਸੁਣਦਾ ਹੈਗਾ ਤਾਂ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈਗਾ। ਰਲ ਮਿਲ ਕੇ ਹੋਪਫੁਲੀ ਵੀ ਵਿਲ ਮੇਕ ਦਾ ਵਰਲਡ ਮੱਚ ਮੱਚ ਬੈਟਰ। ਅਤੇ ਇੱਥੇ ਹੀ ਜਿਹੜਾ ਹੈਗਾ ਮੈਨੂੰ ਯਾਦ ਦਿਓ, ਮੈਂ ਤੁਹਾਨੂੰ ਅਗਲੇ ਹਫ਼ਤੇ ਮਿਲਦਾ। ਹੈਵ ਅ ਗੁੱਡ ਡੇ ਐਂਡ ਬੈਸਟ ਵਿਸ਼ਿਜ਼, ਥੈਂਕ ਯੂ ਵੈਰੀ ਮੱਚ।